ਸਤਿ ਸ਼੍ਰੀ ਅਕਾਲ ਜੀ। ਨਿਊਜ਼ ਏਸ਼ੀਆ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਮੇਰੇ ਨਾਲ ਇੱਕ ਵਾਰ ਫਿਰ ਡਾਕਟਰ ਅਮਰ ਸਿੰਘ ਆਜ਼ਾਦ। ਆਪਣਾ ਡਾਕਟਰ ਆਪ ਬਣੋ ਲੜੀਵਾਰ ਨੰਬਰ 71 ਬੀ ਯੋਰ ਓਨ ਡਾਕਟਰ ਐਪੀਸੋਡ ਨੰਬਰ 71। ਅੱਜ ਇਸ ਲੜੀਵਾਰ ਦੇ ਵਿੱਚ ਅਸੀਂ ਗੱਲ ਕਰਾਂਗੇ ਸਲੀਪ ਐਪਨੀਆ ਦੇ ਵਿੱਚ। ਸਲੀਪ ਐਪਨੀਆ ਦੀ ਯਾਨੀ ਕਿ ਸੌਣ ਲੱਗਿਆਂ ਸੁੱਤੇ ਸੁੱਤੇ ਜਿਹੜੀ ਆ ਉਹ ਸਾਹ ਰੁਕਣਾ ਜਾਂ ਉਹਦੇ 'ਚ ਰੁਕਾਵਟ ਪੈਣਾ, ਸਾਹ ਦੇ ਵਿੱਚ ਰੁਕਾਵਟ ਪੈਣਾ। ਘਰਾੜਿਆਂ ਦੀ ਗੱਲ ਤੋਂ ਇਹਦੇ ਵਿੱਚ ਜ਼ਿਕਰ ਆਏਗਾ ਅਤੇ ਮੈਨੂੰ ਜੇ ਘਰਾੜਿਆਂ ਦੀ ਗੱਲ ਛੇੜੇ ਤਾਂ ਮੈਨੂੰ ਬੁੱਲੇ ਸ਼ਾਹ ਦੀ ਕਾਫੀ ਯਾਦ ਆਉਂਦੀ ਹੈ ਕਿ ਸੌਣਾ ਤੇਰੇ ਦਰਕਾਰ ਨਹੀਂ, ਉੱਠ ਜਾਗ ਘਰਾੜੇ ਮਾਰ ਨਹੀਂ। ਤਾਂ ਇਹ ਘਰਾੜਿਆਂ ਦਾ ਸੰਬੰਧ ਜਿਹੜਾ ਉਹ ਕਾਫੀ ਜਿਹੜਾ ਉਹ ਸਦੀਆਂ ਤੋਂ ਹੈ। ਅਤੇ ਪਰ ਇਹਦੇ ਨਾਲ ਨਾਲ ਜਿਹੜਾ ਉਹ ਇਹ ਵੀ ਹੈਗਾ ਕਿ ਘਰਾੜੇ ਜਿਹੜੇ ਨੇ ਇਹਦੇ ਪਿੱਛੇ ਦੇ ਕਾਰਨ ਜਿਹੜੇ ਨੇ ਉਹ ਕਈ ਤਰ੍ਹਾਂ ਦੇ ਕਾਰਨ ਨੇ। ਮੋਟਾਪਾ ਵੀ ਹੋ ਸਕਦਾ, ਯਾਨੀ ਘਰਾੜੇ ਮਤਲਬ ਸਾਹ ਦੇ ਵਿੱਚ ਐਬਸਟਰਕਸ਼ਨ, ਰੁਕਾਵਟ ਜਿਹੜੀ ਪੈਣੀ, ਉਹਦੇ 'ਚ ਮੋਟਾਪਾ ਵੀ ਹੋ ਸਕਦਾ, ਉਹਦੇ 'ਚ ਟੌਨਸਲਸ ਵੀ ਹੋ ਸਕਦੇ ਨੇ, ਉਹਦੇ 'ਚ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੋ ਸਕਦੀਆਂ ਨੇ। ਕੀ ਹੋ ਸਕਦਾ ਸਲੀਪ ਐਪਨੀਆ ਦੇ ਨਾਲ, ਕਿੱਦਾਂ ਇਹਦੇ ਲੱਛਣ ਪਛਾਣੀਏ, ਕਿੱਦਾਂ ਇਹਦਾ ਇਲਾਜ ਕਰੀਏ ਅਤੇ ਕੀ ਕਰੀਏ ਕਿ ਦੁਬਾਰਾ ਨਾ ਹੋਣ। ਆਪਾਂ ਡਾਕਟਰ ਅਮਰ ਸਿੰਘ ਆਜ਼ਾਦ ਤੋਂ ਜਾਣਦੇ ਹਾਂ। ਡਾਕਟਰ ਸਾਹਿਬ ਤੁਹਾਡਾ ਨਿਊਜ਼ ਏਸ਼ੀਆ ਪੰਜਾਬੀ ਦੇ ਬਹੁਤ ਬਹੁਤ ਸਵਾਗਤ। ਸਾਰੇ ਦੋਸਤਾਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਸਲੀਪ ਐਪਨੀਆ ਯਾਨੀ ਕਿ ਸਾਹ ਦੇ ਵਿੱਚ ਰੁਕਾਵਟ, ਸੁੱਤੇ ਸੁੱਤੇ ਸਾਹ ਦੀ ਰੁਕਾਵਟ। ਹਾਂ, ਸੁੱਤੇ ਸੁੱਤੇ ਸਾਹ ਦੀ ਰੁਕਾਵਟ ਠੀਕ ਹੈ। ਪੰਜਾਬੀ 'ਚ ਤਰਜਮਾ ਉਹਦਾ ਸਲੀਪ ਐਪਨੀਆ ਦਾ ਮਤਲਬ ਹੁੰਦਾ ਹੈ, ਐਪਨੀਆ ਮੀਨਸ ਸਾਹ ਰੁਕ ਗਿਆ। ਐਪਨੀਆ ਮੀਨਸ ਸਾਹ ਪੀ ਏ ਤੋਂ ਮਤਲਬ ਸਾਹ ਨਹੀਂ। ਜਿਹੜਾ ਸਾਹ ਦਾ ਪਿਛਲਾ ਹਿੱਸਾ PNOEA ਉਹ ਸਾਹ ਵਾਸਤੇ ਹੈ। ਅਤੇ ਹਾਈਪਰ ਐਪਨੀਆ ਕਹਿੰਦੇ ਆਪਾਂ ਕਾਲੇ ਕਾਲੇ ਸਾਹ ਲਈ, ਉਹਨੂੰ ਕਹਿੰਦੇ ਹਾਈਪਰ ਐਪਨੀਆ, ਯਾਨੀ ਕਿ ਕਾਲੇ ਕਾਲੇ ਸਾਹ ਲੈ ਰਹੇ ਹਾਂ। ਅਤੇ ਇਹ ਐਪਨੀਆ ਮੀਨਸ ਕਿ ਸਾਹ ਬੰਦ ਹੋ ਗਿਆ, ਯਾਨੀ ਕਿ ਫਾਈਨਲ ਸਾਹ ਬੰਦ ਹੋ ਜਾਂਦਾ ਬੰਦੇ ਦਾ ਜਦੋਂ ਮਰ ਜਾਂਦਾ ਬੰਦਾ, ਉਹ ਫਾਈਨਲ ਐਪਨੀਆ, ਯਾਨੀ ਕਿ ਸਾਹ ਬੰਦ ਹੋ ਗਿਆ। ਤਾਂ ਇਹਦੇ 'ਚ ਕੀ ਹੁੰਦਾ ਹੈ ਕਿ ਨੀਂਦ ਦੇ ਦੌਰਾਨ ਇਹ ਜਾਗਦਿਆਂ ਦੀ ਸਮੱਸਿਆ ਨਹੀਂ ਹੈ। ਜਦੋਂ ਬੰਦਾ ਸੋ ਜਾਂਦਾ ਹੈ ਤਾਂ ਉਸ ਵੇਲੇ ਕੁਛ ਬਿਮਾਰੀਆਂ ਨੇ ਜਿਨ੍ਹਾਂ 'ਚ ਇੱਕ ਕਾਮਨ ਫੀਚਰ ਹੁੰਦਾ ਹੈ। ਸਲੀਪ ਐਪਨੀਆ ਆਪਣੇ ਆਪ 'ਚ ਇਕੱਲੀ ਬਿਮਾਰੀ ਨਹੀਂ ਹੈ, ਇਹਦੇ ਕਿੰਨੇ ਹੀ ਕਾਰਨ ਨੇ, ਹਰ ਏਜ ਗਰੁੱਪ 'ਚ ਡਿਫਰੈਂਟ ਕਾਰਨ ਨੇ। ਬੱਚਿਆਂ 'ਚ ਕਾਰਨ ਡਿਫਰੈਂਟ ਨੇ, ਜਿਹੜਾ ਮਿਡਲ ਏਜ ਨੇ ਉਹ 'ਚ ਡਿਫਰੈਂਟ ਨੇ, ਜੇ ਬਹੁਤ ਸੀਨੀਅਰ ਹੈ ਕੋਈ ਤਾਂ ਕਾਰਨ ਡਿਫਰੈਂਟ ਨੇ। ਕਿਉਂਕਿ ਫੀਚਰ ਇੱਕੋ ਹੈ ਕਿ ਸਾਹ ਰੁਕ ਜਾਂਦਾ, ਤਾਂ ਆਪਾਂ ਨੂੰ ਇੱਕ ਬਿਮਾਰੀ ਕਹਿ ਦਿੱਤਾ, ਲੇਕਿਨ ਬਿਮਾਰੀ ਨਹੀਂ ਹੈ ਇਹ ਬਹੁਤ ਸਾਰੀਆਂ ਬਿਮਾਰੀਆਂ ਦਾ ਇੱਕ ਸਾਂਝਾ ਸਿੰਪਟਮ ਹੈ, ਜਿਹਦੇ ਅਸਰ ਜਿਹੜੇ ਹੋਣਗੇ ਉਹ ਸਾਂਝੇ ਹੋਣਗੇ। ਕਿਉਂਕਿ ਅਸਰ ਜਿਹੜੇ ਹੋਣਗੇ ਉਹ ਸਾਹ ਦੀ ਰੁਕਾਵਟ ਦੇ ਤੌਰ 'ਤੇ ਨਿਕਲ ਕੇ ਆਉਂਦੇ ਨੇ। ਹਾਂ, ਜੋ ਸਾਹ ਦੀ ਰੁਕਾਵਟ ਹੋ ਗਈ ਤਾਂ ਉਹਦੇ ਅਸਰ ਜਿਹੜੇ ਨੇ ਉਹ ਮਤਲਬ ਡਰ ਕੇ ਬੰਦਾ ਉੱਠੇਗਾ, ਹੜਬੜਾਹਟ 'ਚ ਉੱਠੇਗਾ, ਜੋ ਸਾਹ ਰੁਕੇਗਾ ਉਹਦਾ ਘਬਰਾਹਟ ਹੋ ਜਾਏਗੀ, ਜਾਂ ਹੋ ਸਕਦਾ ਬਿਲਕੁਲ ਚੁੱਪ ਕਰ ਜੇ, ਬੇਹੋਸ਼ੀ ਚਲਾ ਜਾਵੇ, ਜਾਂ ਫਿਰ ਕਈ ਉੱਠ ਕੇ ਰੌਲਾ ਪਾਉਣ ਲੱਗ ਜਾਂਦੇ ਉੱਚੀ ਚੀਜ਼। ਹਾਂ, ਜਾਂ ਡਰਨਗੇ, ਜਾਂ ਫਿਰ ਫਿੱਟ ਪੈ ਸਕਦਾ ਤਾਂ ਕਈ ਕੁਛ ਹੋ ਸਕਦਾ। ਲੇਕਿਨ ਉਹਦੇ 'ਚ ਜਿਹੜਾ ਸਾਡੇ ਕੋਲ ਅੱਜ ਕੱਲ੍ਹ ਆਕਸੀਮੀਟਰ ਆ ਗਏ ਹੈ। ਹੁਣ ਕੱਲ੍ਹ ਹੀ ਸਾਡੇ ਕੋਲ ਇੱਕ ਮਰੀਜ਼ ਆਇਆ, ਉਹ ਕਹਿੰਦੇ ਜੀ ਜਦੋਂ ਅਸੀਂ ਕੋਲੇ ਸੁੱਤੇ ਹੁੰਦੇ ਹਾਂ ਅਤੇ ਘਰਾੜੇ ਮਾਰਦੇ ਹਾਂ, ਫਿਰ ਘਰਾੜੇ ਮਾਰਦੇ ਘਰਾੜੇ ਬੰਦ ਹੋ ਜਾਂਦੇ ਇੱਕਦਮ। ਘਰਾੜੇ ਬੰਦ ਹੋ ਜਾਂਦੇ ਆ ਤਾਂ ਅਸੀਂ ਜਾਗ ਜਾਂਦੇ ਹਾਂ ਵੀ ਹੁਣ ਸਾਹ ਬੰਦ ਹੋ ਗਿਆ। ਤਾਂ ਸਾਨੂੰ ਕਹਿੰਦਾ ਸਾਡੀ ਬਿਲਕੁਲ ਨਾਲ ਸੌਣਾ ਪੈਂਦਾ ਸਾਨੂੰ। ਅਤੇ ਜਦੋਂ ਉਹ ਇਹ ਕਹਿੰਦਾ ਸਾਹ ਬੰਦ ਹੋ ਜਾਂਦਾ ਤਾਂ ਫਿਰ ਅਸੀਂ ਫਟਾਫਟ ਉਹ ਲਾ ਕੇ ਦੇਖਦੇ ਹਾਂ ਆਕਸੀਮੀਟਰ, ਤਾਂ ਜਿਹੜੀ ਆਕਸੀਜਨ ਸੈਚੂਰੇਸ਼ਨ 50% ਤੋਂ ਵੀ ਥੱਲੇ ਗਈ ਹੁੰਦੀ ਹੈ। ਅਤੇ ਫਿਰ ਅਸੀਂ ਫਟਾਫਟ ਇਹਨੂੰ ਜਗਾਉਂਦੇ ਹਾਂ, ਜਗਾ ਕੇ ਬਿਠਾ ਦਿੰਦੇ ਹਾਂ, ਤਾਂ ਜਾ ਕੇ ਸਾਹ ਆਉਂਦਾ। ਸੁੱਤੇ ਪਏ ਨੂੰ ਸਾਹ ਆਉਣਾ ਹੀ ਬੰਦ ਹੋ ਜਾਂਦਾ। ਅਤੇ ਇਸ ਕਿਸਮ ਦੀ ਸੀਰੀਅਸ ਸ਼ਕਲ 'ਚ ਵੀ ਹੋ ਸਕਦੀ, ਬੰਦਾ ਮਰ ਵੀ ਸਕਦਾ, ਈਵਨ ਇੱਥੋਂ ਤੱਕ ਵੀ ਹੋ ਸਕਦਾ, ਰੇਅਰਲੀ ਪਰ ਬਹੁਤ ਘੱਟ ਹੈ। ਮਤਲਬ ਡੈਥ ਜਿਹੜੀ ਹੈ ਇਹ ਹਰ ਬੰਦੇ ਦੀ ਨਹੀਂ, ਐਕਸਟ੍ਰੀਮ 'ਚ ਡੈਥ ਹੋ ਸਕਦੀ, ਹਾਰਟ ਅਟੈਕ ਹੋ ਸਕਦਾ, ਠੀਕ ਹੈ। ਅਤੇ ਜਿਹੜਾ ਹੈਗਾ ਕਈ ਕਿਸਮਾਂ ਦੀਆਂ ਕੰਪਲੀਕੇਸ਼ਨ ਨੇ ਜਿਹੜੀਆਂ ਆਪਣੀਆਂ ਦੀਆਂ। ਤਾਂ ਇਹ ਜਿਹੜਾ ਸਲੀਪ ਐਪਨੀਆ ਜਿਹੜਾ ਇਹ ਕਿੰਨਾ ਕੁ ਕਾਮਨ ਹੈ, ਪੁਰਾਣੇ ਮਨੁੱਖਾਂ 'ਚ ਵੀ ਸੀਗੀ ਘਰਾੜਿਆਂ ਦੀ ਸਮੱਸਿਆ, ਲੇਕਿਨ ਆਮ ਤੌਰ 'ਤੇ ਸਲੀਪ ਐਪਨੀਆ ਬਹੁਤ ਘੱਟ ਸੀਗਾ। ਇਹ 'ਚ ਮਲਟੀਪਲ ਆਰਗਨ ਫੇਲੀਅਰ ਵੀ ਹੋ ਸਕਦਾ, ਕਿਉਂਕਿ ਆਕਸੀਜਨ ਸਾਰੇ ਮਲਟੀ ਆਰਗਨਸ ਨੂੰ ਜਾਣੀ ਪੈਂਦਾ। ਨਹੀਂ, ਚਲੋ ਆਰਗਨ ਫੇਲੀਅਰ ਤਾਂ ਬੜੀ ਲੇਟ ਹੁੰਦੇ ਨੇ ਨਾ। ਬਾਕੀ ਆਰਗਨ ਜਿਹੜੇ ਨੇ ਹਾਰਟ ਨੂੰ ਛੱਡ ਕੇ ਅਤੇ ਬ੍ਰੇਨ ਨੂੰ ਛੱਡ ਕੇ ਬਾਕੀ ਆਰਗਨ ਜਿਹੜੇ ਨੇ ਉਹ ਚੱਲ ਜਾਂਦੇ ਆ। ਬਾਕੀ ਆਰਗਨ ਦੀ ਇੱਕ ਸਮਰੱਥਾ, ਹਾਂ, ਉਹਨਾਂ ਦੀ ਆਪਣੀ ਸਮਰੱਥਾ ਹੈ। ਇਹਨਾਂ 'ਚ ਸਭ ਤੋਂ ਜ਼ਿਆਦਾ ਖਤਰਨਾਕ ਜਿਹੜਾ ਹੁੰਦਾ ਹਾਰਟ ਦਾ ਚੱਕਰ ਹੁੰਦਾ ਅਤੇ ਬ੍ਰੇਨ ਦਾ ਹੁੰਦਾ, ਕਿਉਂਕਿ ਉਹਨਾਂ ਨੂੰ ਜੇਕਰ ਆਕਸੀਜਨ ਨਹੀਂ ਮਿਲਦੀ ਤਾਂ ਉਹ ਇੱਕਦਮ ਫਿਰ, ਕਿਉਂਕਿ ਦੋਨਾਂ ਨੇ ਰੁਕ ਨਹੀਂ ਸਕਣਾ। ਬਾਕੀ ਜਿਹੜੇ ਅੰਗ ਨੇ ਉਹ ਤਾਂ ਆਪਣੀ ਫੰਕਸ਼ਨ ਰੋਕ ਦੇਣਗੇ।
ਬਾਕੀ ਸਾਰੇ ਕੰਮ ਫੰਕਸ਼ਨ ਸਾਰੇ ਅੰਗ ਜਿਹੜੇ ਨੇ ਆਪਣਾ ਆਪਣਾ ਕੰਮ ਰੋਕ ਸਕਦੇ ਆ, ਲੇਕਿਨ ਨਾ ਤਾਂ ਹਾਰਟ ਆਪਣਾ ਕੰਮ ਰੋਕ ਸਕਦਾ, ਉਹਨੇ ਚੱਲਣਾ ਹੀ ਚੱਲਣਾ, ਉਹਨੇ 70-72 ਵਾਲੀ ਚੱਲਣਾ, ਨਾ ਆਪਣਾ ਬ੍ਰੇਨ ਆਪਣਾ ਕੰਮ ਰੋਕ ਸਕਦਾ, ਤਾਂ ਉਹਨੇ ਵੀ ਚੱਲਦੇ ਰਹਿਣਾ। ਤਾਂ ਇਸ ਕਰਕੇ ਇਹ ਦੋ ਅੰਗ ਨੇ ਜਿਹੜੇ ਇਹ ਨਹੀਂ ਕੰਮ ਰੋਕ ਸਕਦੇ, ਅਤੇ ਦੋਨਾਂ ਦਾ ਜਿਹੜਾ ਉਹਦਾ 'ਤੇ ਅਸਰ ਹੁੰਦਾ। ਅਤੇ ਇਹ ਐਸਟੀਮੇਟ ਜਿਹਾ ਹੈਗਾ ਕਿ 10 ਲੱਖ ਕੇਸ ਹਰ ਸਾਲ ਇਹਦੇ ਡਾਇਗਨੋਸ ਹੁੰਦੇ ਆ ਨਾ ਇੰਡੀਆ 'ਚ ਇਕੱਲੇ। ਤਾਂ ਇਹ ਜਿਹੜਾ ਆਮ ਹੁੰਦਾ ਇਹਨੂੰ ਆਪਾਂ ਕਹਿੰਦੇ ਹਾਂ ਓਬਸਟਰਕਟਿਵ ਸਲੀਪ ਐਪਨੀਆ, ਯਾਨੀ ਕਿ ਰੁਕਾਵਟ ਇੱਥੇ ਹੈ, ਗਲੇ 'ਚ ਹੋ ਜਾਂਦੀ ਹੈ, ਉਹਨੂੰ ਕਹਿੰਦੇ ਓਬਸਟਰਕਟਿਵ, ਯਾਨੀ ਕਿ ਰੁਕਾਵਟ ਹੋ ਗਈ ਸਲੀਪ ਐਪਨੀਆ। ਦੂਸਰਾ ਹੁੰਦਾ ਸੈਂਟਰਲ ਸਲੀਪ ਐਪਨੀਆ, ਯਾਨੀ ਕਿ ਬ੍ਰੇਨ ਤੋਂ ਸਾਹ ਆਉਣ ਦਾ ਮੈਸੇਜ ਹੀ ਬੰਦ ਹੋ ਗਿਆ, ਮੈਸੇਜ ਨਹੀਂ ਆ ਰਿਹਾ, ਉਹਨੂੰ ਕਹਿੰਦੇ ਆ ਸੈਂਟਰਲ ਸਲੀਪ ਐਪਨੀਆ। ਮਤਲਬ ਸੈਂਟਰਲ ਮੀਨ ਸੈਂਟਰਲ ਕੰਟਰੋਲ ਹੈ ਜਿੱਥੇ, ਉੱਥੋਂ ਸਾਹ ਲਈ ਜਿਹੜਾ ਸਿਮਲਸ ਚੱਲਣਾ ਹੁੰਦਾ ਸੀ ਉਹਦੇ ਸਿਰ 'ਤੇ ਸਾਹ ਚੱਲਦਾ ਨਾ, ਇੱਥੋਂ ਪਹਿਲਾਂ ਮੈਸੇਜ ਜਾਂਦਾ ਹੈ ਸਾਹ ਦੇ ਪੱਠਿਆਂ ਨੂੰ ਕਿ ਭਾਈ ਚਲੋ ਸਾਹ ਅੰਦਰ ਲਓ ਬਾਹਰ ਲਓ, ਅੰਦਰ ਲਗਾਤਾਰ ਮੈਸੇਜ ਆਉਂਦਾ ਰਹਿੰਦਾ ਉਹਨਾਂ ਨੂੰ। ਜਦੋਂ ਮੈਸੇਜ ਆਉਣਾ ਬੰਦ ਹੋ ਜਾਏ ਤਾਂ ਸਾਹ ਦੇ ਪੱਠੇ ਕੰਮ ਬੰਦ ਕਰ ਦਿੰਦੇ ਆ, ਤਾਂ ਉਹਨੂੰ ਕਹਿੰਦੇ ਆ ਸੈਂਟਰਲ ਸਲੀਪ ਐਪਨੀਆ। ਤੀਸਰਾ ਹੁੰਦਾ ਜੇ ਦੋਨੋਂ ਮਿਲ ਜਾਣ, ਜੇ ਓਬਸਟਰਕਟਿਵ ਸਲੀਪ ਐਪਨੀਆ ਸੀਰੀਅਸ ਹੋ ਜਾਵੇ ਤਾਂ ਉਸ ਤੋਂ ਬਾਅਦ ਸੈਂਟਰਲ ਸਲੀਪ ਐਪਨੀਆ ਓਵਰਟੇਕ ਕਰ ਜਾਂਦਾ, ਕਿਉਂਕਿ ਉੱਥੋਂ ਵੀ ਸਾਹ ਆਉਣਾ, ਉਹ ਮੈਸੇਜ ਆਉਣਾ ਬੰਦ ਹੋ ਜਾਂਦਾ, ਕਿਉਂਕਿ ਉਹ ਆਪ ਹੀ ਇਫੈਕਟ ਹੋ ਜਾਂਦਾ ਉਹ ਸੈਂਟਰ ਹੀ। ਅਤੇ ਉਹਨੂੰ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਕੰਪਲੈਕਸ ਸਲੀਪ ਐਪਨੀਆ, ਕਿ ਇਹਦੇ 'ਚ ਦੋਨੋਂ ਕੰਪੋਨੈਂਟ ਆ ਗਏ, ਓਬਸਟਰਕਟਿਵ ਕੰਪੋਨੈਂਟ ਵੀ ਆ ਗਿਆ ਅਤੇ ਸੈਂਟਰਲ ਕੰਪੋਨੈਂਟ ਵੀ ਆ ਗਿਆ। ਸੋ ਇਹ ਜਿਹੜਾ ਹੈਗਾ ਇਹ ਹੋ ਗਿਆ। ਬੱਚਿਆਂ 'ਚ ਹੋ ਸਕਦਾ ਹੈ ਜਦੋਂ ਉਹ ਬੱਚਿਆਂ ਦੀ ਉਹ ਉਮਰ ਜਿੱਥੇ ਕਿ ਟੌਂਸਲ ਜ਼ਿਆਦਾ ਹੁੰਦੇ ਆ, ਉਹ ਕਿਹੜੀ ਉਮਰ ਹੈ 2 ਸਾਲ ਤੋਂ ਬਾਅਦ ਅਤੇ 6 ਸਾਲ ਤੋਂ ਪਹਿਲਾਂ ਟੌਂਸਲ ਜਦੋਂ ਬਹੁਤ ਤੰਗ ਕਰਦੇ ਆ ਤਾਂ ਉੱਥੇ ਉਹ ਕਿਉਂਕਿ ਟੌਂਸਲ ਬਹੁਤ ਵੱਡੇ ਹੋ ਜਾਂਦੇ ਆ ਅਤੇ ਉਹਦੇ ਨਾਲ ਐਡੀਨੋਇਡਸ ਹੁੰਦੇ ਆ, ਜਿਵੇਂ ਟੌਂਸਲ ਫੌਜ ਦੇ ਪੂਰੇ ਉਹ ਨੇ ਜਰਨੈਲ ਨੇ ਵੱਡੇ 2 ਖੜਾਏ ਇੱਧਰ ਕਿੱਧਰ, ਉਹਦੇ ਛੋਟੇ ਸਿਪਾਹੀ ਵੀ ਨਾਲ ਖੜਾਏ ਹੋਏ ਆ, ਉਹਨਾਂ ਨੂੰ ਕਹਿੰਦੇ ਐਡੀਨੋਇਡਸ। ਜਦੋਂ ਬੱਚੇ ਦੇ ਨੱਕ ਦੇ ਅੰਦਰ ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਉਹਦੇ ਅੰਦਰ ਜਿਹੜਾ ਸਾਇਨਸਸ ਦੇ ਅੰਦਰ ਰੇਸ਼ਾ ਜੰਮਣਾ ਸ਼ੁਰੂ ਹੋ ਜਾਂਦਾ, ਤਾਂ ਬੱਚੇ ਦੇ ਸਾਇਨਸ ਪ੍ਰੋਪਰਲੀ ਡਿਵੈਲਪ ਨਹੀਂ ਹੋਏ ਹੁੰਦੇ ਅਤੇ ਉਹ ਸਾਇਨਸਸ ਦਾ ਜਿਹੜਾ ਰੇਸ਼ਾ ਡਰੇਨ ਨਹੀਂ ਹੁੰਦਾ ਪ੍ਰੋਪਰਲੀ। ਉਹ ਜਦੋਂ ਲਗਾਤਾਰ ਰੇਸ਼ਾ ਪਿੱਛੇ ਗਿਰਦਾ ਰਹਿੰਦਾ, ਜਦੋਂ ਬੱਚਾ ਸੁਣਦਾ ਤਾਂ ਉਹ ਕੀ ਹੁੰਦਾ, ਉਹ ਜਿਹੜੇ ਉਹ ਫੇਫੜਿਆਂ ਨੂੰ ਬਚਾਉਣ ਵਾਸਤੇ, ਉਹਦੀ ਇਮਿਊਨਿਟੀ ਵਧਾਉਣ ਵਾਸਤੇ ਉਹ ਵੱਡੇ ਹੋ ਜਾਂਦੇ ਆ, ਟੌਂਸਲ ਵੀ ਵੱਡੇ ਹੋ ਜਾਂਦੇ ਤਾਂ ਭਲਵਾਨ ਬਣ ਜਾਂਦੇ ਆ, ਅਤੇ ਜਿਹੜੇ ਐਡੀਨੋਇਡਸ ਹੁੰਦੇ ਉਹ ਵੀ ਤਕੜੇ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਉਹ ਤਕੜੇ ਹੋਣ ਦੇ ਤਾਂ ਫਾਰ ਗੁੱਡ ਨੇ ਕਿ ਵੀ ਆਪਣਾ ਸਰੀਰ ਨੂੰ ਬਚਾਉਣਾ ਅਤੇ ਇਮਿਊਨਿਟੀ ਬਣਾਉਣੀ ਹੈ, ਪਰ ਉਹ ਫਾਰ ਗੁੱਡ ਕਰਦੇ ਉਹ ਇੰਨੇ ਜ਼ਿਆਦਾ ਸਾਈਜ਼ ਵੱਡਾ ਹੋ ਜਾਂਦਾ ਵੀ ਜਿੰਨਾ ਕੁ ਸਾਹ ਦਾ ਥਾਂ ਹੁੰਦੀ ਹੈ ਉਹ ਸਾਹ ਦੀ ਥਾਂ ਹੀ ਬਹੁਤ ਭੀੜੀ ਰਹਿ ਜਾਂਦੀ ਹੈ। ਤਾਂ ਜਦੋਂ ਬੱਚਾ ਸਾਹ ਲੈਂਦਾ ਤਾਂ ਉਹ ਬੱਚਾ ਵੀ ਸਨੋਰ ਕਰਦਾ, ਘਰਾੜੇ ਮਾਰਦਾ, ਅਤੇ ਫਿਰ ਉਹ ਅਲਟੀਮੇਟਲੀ ਉਹਦੇ 'ਚ ਵੀ ਕਈ ਵਾਰੀ ਸਲੀਪ ਐਪਨੀਆ ਹੋ ਜਾਂਦਾ। ਇਹ ਬੱਚਿਆਂ 'ਚ ਕਾਰਨ ਜਿਹੜਾ ਆਮ ਤੌਰ 'ਤੇ ਟੌਂਸਲ ਅਤੇ ਐਡੀਨੋਇਡਸ ਕਰਕੇ ਹੁੰਦਾ। ਵੱਡੇ ਜਿਹੜੇ ਉਸ ਤੋਂ ਬਾਅਦ ਮਿਡਲ ਏਜ ਨੇ, ਮਿਡਲ ਏਜ ਫਿਰ ਜਾ ਕੇ ਹੁੰਦਾ। ਮਿਡਲ ਏਜ 'ਚ ਜਿਹੜਾ ਕਾਰਨ ਹੁੰਦਾ ਹੈ ਕਿ ਆਹ ਪੱਠੇ ਜਿਹੜੇ ਨੇ ਸਾਡੇ ਮੂੰਹ ਦੇ, ਟੰਗ ਦੇ, ਪੈਲੇਟ ਦੇ, ਇਹ ਸਾਰੇ ਵੀਕ ਕਰ ਲੈਂਦੇ ਹਾਂ। ਜਦੋਂ ਇਹ ਪੱਠੇ ਵੀਕ ਹੋਣਗੇ, ਆਮ ਤੌਰ 'ਤੇ ਮੋਟੇ ਬੰਦਿਆਂ ਦੇ ਹੁੰਦੇ ਆ, ਕੁਛ ਚਰਬੀ ਜੰਮ ਜਾਂਦੀ ਨਾਲ, ਅਤੇ ਨਾਲ ਪੱਠੇ ਵੀਕ ਹੋ ਜਾਂਦੇ ਆ। ਚਰਬੀ ਜੰਮਣ ਨਾਲ ਥੋੜ੍ਹਾ ਜਿਹਾ ਸਾਹ ਪੈਸੇ ਨੈਰੋ ਹੋਊਗਾ, ਕਿਉਂਕਿ ਚਰਬੀ 4 ਚੁਫੇਰੇ ਜੰਮ ਗਈ ਇੱਥੇ, ਅਤੇ ਕੁਛ ਪੱਠੇ ਕਮਜ਼ੋਰ ਕਰ ਲਏ ਅਸੀਂ। ਤਾਂ ਦੋਨਾਂ ਦਾ ਜਿਹੜਾ ਮਿਲਵਾਂ, ਜਦੋਂ ਪੱਠੇ ਕਮਜ਼ੋਰ ਹੋ ਗਏ ਤਾਂ ਜਦੋਂ ਆਪਾਂ ਸਾਹ ਲੈਂਦੇ ਹਾਂ ਐਂ ਸਿੱਧੇ ਲੇਟ ਕੇ, ਤਾਂ ਜੀਭ ਪਿੱਛੇ ਗਿਰ ਜਾਂਦੀ ਹੈ, ਜਿਹੜੀ ਥੋੜ੍ਹੀ ਉੱਪਰਲਾ ਤਾਲੂ ਆ ਉਹ ਥੱਲੇ ਨੂੰ ਢਲਕ ਜਾਂਦਾ, ਤਾਂ ਉਹ ਫਿਰ ਨੈਟ ਰਿਜ਼ਲਟ ਕੀ ਹੁੰਦਾ, ਫਿਰ ਨੈਰੋ ਹੋ ਗਿਆ। ਤਾਂ ਉਹ ਫਿਰ ਘਰਾੜੇ ਆਉਣਗੇ, ਘਰਾੜੇ ਆਉਂਦੇ ਨੇ ਜਦੋਂ ਦਿਮਾਗ ਜਿਹੜਾ ਉਹ ਜਦੋਂ ਘਰਾੜੇ ਨੇ, ਤਾਂ ਘਰਾੜੇ ਦਾ ਮਤਲਬ ਕੀ ਹੈ ਕਿ ਤੁਹਾਡੇ ਦਿਮਾਗ ਨੂੰ ਬਹੁਤ ਸਟਰੋਂਗ ਸਟਿਮੂਲਸ ਭੇਜਣਾ ਪੈ ਰਿਹਾ ਸਾਹ ਲੈਣ ਵਾਸਤੇ। ਤਾਂ ਤੁਸੀਂ ਦੇਖਣਾ ਘਰਾੜੇ ਮਾਰਨ ਵਾਲੇ ਬੰਦੇ ਕਿੰਨੇ ਔਖੇ ਸਾਹ ਲੈ ਰਹੇ ਹੁੰਦੇ ਆ, ਤੁਹਾਨੂੰ ਐਂ ਲੱਗਦਾ ਵੀ ਇਹ ਤਾਂ ਕਿਤੇ ਪਤਾ ਨਹੀਂ ਸਾਹ ਇੱਦਾਂ ਦਾ ਆਮ ਦਾ ਸਾਹ ਲੈ ਹੀ ਨਹੀਂ ਸਕਦਾ। ਹਾਂ, ਇੰਨੇ ਜ਼ਿਆਦਾ ਸਟਰੋਂਗ ਹੁੰਦੇ ਨੇ। ਤਾਂ ਉਹ ਕੀ ਹੁੰਦਾ, ਜਦੋਂ ਦਿਮਾਗ ਸਟਰੋਂਗ ਮੈਸੇਜ ਦੇ ਕੇ ਥੱਕ ਜਾਂਦਾ, ਫਿਰ ਉਹ ਮੈਸੇਜ ਭੇਜਣੇ ਬੰਦ ਕਰ ਦਿੰਦਾ, ਤਾਂ ਉਹ ਫਿਰ ਸਾਹ ਖੜ੍ਹ ਜਾਂਦਾ। ਸੋ ਘਰਾੜੇ ਲੈਂਦੇ ਸਾਹ ਰੁਕ ਜਾਏਗਾ। ਆਮ ਤੌਰ 'ਤੇ ਵਿਦਨ ਫਿਊ ਸੈਕਿੰਡਸ ਜਾਂ ਵੱਧ ਤੋਂ ਵੱਧ 1 ਅੱਧੇ ਮਿੰਟ ਦੇ ਬਾਅਦ ਉਹ ਚੱਲ ਪੈਂਦਾ ਦੁਬਾਰਾ, ਜਦੋਂ ਬ੍ਰੇਨ ਨੂੰ ਦੂਜਾ ਮੈਸੇਜ ਜਾਂਦਾ ਸਟਰੋਂਗ, ਭਾਈ ਨਹੀਂ ਇਹਨਾਂ ਹਥਿਆਰ ਸਿੱਟ, ਇਹ ਤਾਂ ਬੰਦੇ ਨੂੰ ਜਿਉਂਦਾ ਰੱਖਣਾ। ਤਾਂ ਉਹ ਫਿਰ ਜਦੋਂ ਕਾਰਬਨ ਡਾਈਆਕਸਾਈਡ ਇਕੱਠੀ ਹੁੰਦੀ ਤਾਂ ਕਾਰਬਨ ਡਾਈਆਕਸਾਈਡ ਫਿਰ ਉਹਨੂੰ ਸਟਿਮੂਲੇਟ ਕਰਦੀ ਹੈ ਬ੍ਰੇਨ ਨੂੰ, ਵੀ ਨਹੀਂ ਜਾਗੋ, ਉਹ ਫਿਰ ਬ੍ਰੇਨ ਸ਼ੁਰੂ ਕਰ ਲੈਂਦਾ ਕੰਮ ਆਪਣਾ। ਇੱਕ ਵਾਰੀ ਛੱਡ ਜਾਂਦਾ ਕੰਮ, ਉਹ ਜਦੋਂ ਕਾਰਬਨ ਡਾਈਆਕਸਾਈਡ ਇਕੱਠੀ ਹੁੰਦੀ ਤਾਂ ਉਹ ਇੱਕ ਸਟਿਮੂਲਸ ਜਾਂਦਾ, ਫਿਰ ਚੱਕ ਲੈਂਦਾ ਕੰਮ ਨੂੰ। ਤਾਂ ਇੱਦਾਂ ਉਹ ਮਤਲਬ ਨੋਰਮਲੀ ਕੁਛ ਨਹੀਂ ਵਿਗੜਦਾ। ਸਲੀਪ ਐਪਨੀਆ ਜਿਹੜਾ ਸ਼ਾਰਟ ਹੁੰਦਾ, ਸ਼ਾਰਟ ਸਲੀਪ ਐਪਨੀਆ ਤੋਂ ਬਾਅਦ ਫਿਰ ਦੁਬਾਰਾ ਸ਼ੁਰੂ ਹੋ ਜਾਂਦਾ ਕੰਮ। ਅਤੇ ਅਲਟੀਮੇਟਲੀ ਜਦੋਂ ਬੰਦੇ ਦੀ ਨੀਂਦ ਜੀ ਪੂਰੀ ਹੋ ਜਾਂਦੀ ਹੈ, ਫਿਰ ਬੰਦਾ ਜਦੋਂ ਜਾਂ ਫਿਰ ਬੰਦਾ ਪਾਸੇ ਪੁੱਸੇ ਲੈ ਲੈਂਦੇ ਆ, ਉਹਨਾਂ ਨੈਚੁਰਲੀ ਪੋਜੀਸ਼ਨ ਬਦਲ ਲੈਂਦੇ ਆ ਆਪਣੀ, ਉਹ
ਜਦੋਂ ਪੋਜੀਸ਼ਨ ਬਦਲ ਲੈਂਦੇ ਆ ਤਾਂ ਫਿਰ ਕਿਸੇ ਨਾ ਕਿਸੇ ਪੋਜੀਸ਼ਨ 'ਚੋਂ ਕੁਛ ਸਾਹ ਵਿੱਚ ਠੀਕ ਹੋਣ। ਤੁਸੀਂ ਦੇਖਿਆ ਹੋਣਾ ਘਰਾੜੇ ਲਗਾਤਾਰ ਨਹੀਂ ਮਾਰਦੇ ਲੋਕ, ਵਿੱਚ ਘਟ ਜਾਂਦੇ ਆ, ਵੱਧ ਜਾਂਦੇ ਆ। ਉਹ ਕਿਉਂ ਘਟਦੇ ਵੱਧਦੇ? ਕੋਈ ਪੋਜੀਸ਼ਨ ਬਦਲ ਲਈ ਉਹਨਾਂ ਨੇ। ਜੇ ਸਿੱਧੇ ਸੌਣਗੇ ਤਾਂ ਘਰਾੜੇ ਜ਼ਿਆਦਾ ਹੋਣਗੇ, ਜੇ ਸਾਈਡ ਪਰ ਨਹੀਂ ਹੋ ਜਾਣਗੇ ਤਾਂ ਘਰਾੜੇ ਘੱਟ ਹੋਣਗੇ। ਤਾਂ ਇਹਦੇ ਨਾਲ ਵੀ ਬਹੁਤ ਜੁੜਿਆ ਹੋਇਆ ਗੱਲ। ਤਾਂ ਉਹ ਫਿਰ ਇੱਦਾਂ ਚੱਲਦਾ ਰਹਿੰਦਾ ਸਲੀਪਿੰਗ ਟਾਈਮ 'ਤੇ ਫਿਰ ਜਿਹੜਾ ਹੈਗਾ ਉਹ ਜਦੋਂ ਨੀਂਦ ਖਤਮ ਹੀ ਹੋ ਗਈ ਫਿਰ ਕੋਈ ਸਮੱਸਿਆ ਨਹੀਂ। ਉਸ ਤੋਂ ਬਾਅਦ ਤਾਂ ਫਿਰ ਇਹ ਸਾਰਾ ਕਿਤੇ ਨਾ ਕਿਤੇ ਚੱਲਦਾ ਰਹਿੰਦਾ। ਹੁਣ ਆਪਾਂ ਆ ਜਾਈਏ ਸਲੀਪ ਐਪਨੀਆ ਦੇ ਵਿੱਚ ਮੁੱਖ ਗੱਲਾਂ ਜਿਹੜੇ ਕਿੱਦਾਂ ਦੇ ਕੀ ਫੀਚਰਸ ਕੀ ਹੁੰਦੇ ਆ। ਇੱਕ ਤਾਂ ਹੋ ਗਿਆ ਕਿ ਸਨੋਰਿੰਗ, ਕਿ ਘਰਾੜੇ ਇਹਦੇ ਨਾਲ ਆਮ ਤੌਰ 'ਤੇ ਜੁੜੇ ਹੁੰਦੇ ਆ। ਮੋਸਟਲੀ ਸਲੀਪ ਐਪਨੀਆ ਉਹਨਾਂ ਲੋਕਾਂ ਨਹੀਂ ਹੁੰਦਾ ਜਿਨ੍ਹਾਂ ਨੂੰ ਜੋ ਘਰਾੜੇ ਮਾਰਦੇ ਅਤੇ ਮੋਟੇ ਹੁੰਦੇ ਆ। ਦੋ ਗੱਲਾਂ ਆਮ ਤੌਰ 'ਤੇ ਹੁੰਦੀਆਂ ਨੇ ਕਿ ਉਹ ਬੰਦਾ ਮੋਟਾ ਵੀ ਹੋਏਗਾ ਅਤੇ ਘਰਾੜੇ ਵੀ ਮਾਰਦਾ ਹੋਏਗਾ, ਉਹਨੂੰ ਹੀ ਆਮ ਤੌਰ 'ਤੇ ਸਲੀਪ ਐਪਨੀਆ ਹੁੰਦਾ, ਜਿਹੜਾ ਅਬਸਟਰਕਟਿਵ ਸਲੀਪ ਐਪਨੀਆ। ਪਰ ਇਹ ਜ਼ਰੂਰੀ ਨਹੀਂ, ਨਾ ਤਾਂ ਇਹ ਜ਼ਰੂਰੀ ਹੈ ਵੀ ਬੰਦਾ ਜ਼ਰੂਰੀ ਮੋਟਾ ਹੋਵੇ, ਪਤਲੇ ਬੰਦੇ ਨੂੰ ਵੀ ਸਲੀਪ ਐਪਨੀਆ ਹੋ ਸਕਦਾ ਹੈ ਅਤੇ ਘਰਾੜੇ ਵੀ ਵੱਜ ਸਕਦੇ ਆ। ਤੁਸੀਂ ਦੇਖਿਆ ਹੋਣਾ ਪਤਲੇ ਬੰਦੇ ਵੀ ਘਰਾੜੇ ਮਾਰਦੇ ਆ ਅਤੇ ਪਤਲੇ ਬੰਦੇ ਨੂੰ ਸਲੀਪ ਐਪਨੀਆ ਵੀ ਹੋ ਜਾਂਦਾ। ਇਹ ਵੀ ਜ਼ਰੂਰੀ ਨਹੀਂ ਵੀ ਸਲੀਪ ਐਪਨੀਆ ਵਾਲੇ ਸਾਰੇ ਘਰਾੜੇ ਮਾਰਦੇ ਹੋਣ, ਕਈਆਂ ਨੂੰ ਘਰਾੜਿਆਂ ਤੋਂ ਬਿਨਾਂ ਵੀ ਸਲੀਪ ਐਪਨੀਆ ਹੋ ਜਾਂਦਾ। ਜੇ ਉਹਦੇ ਮਸਲ ਵੀਕ ਨੇ, ਉਹ ਘਰਾੜੇ ਨਹੀਂ ਮਾਰ ਰਹੇ ਤਾਂ ਵੀ ਸਲੀਪ ਐਪਨੀਆ ਹੋ ਜਾਏਗਾ। ਸੋ ਆਮ ਤੌਰ 'ਤੇ ਜਿਹਨਾਂ ਨੂੰ ਸਲੀਪ ਐਪਨੀਆ ਹੁੰਦਾ, ਜਿਹਨਾਂ ਦਾ ਸਾਹ ਰੁਕਦਾ, ਤਾਂ ਉਹ ਮੋਟੇ ਵੀ ਹੁੰਦੇ ਆ ਅਤੇ ਘਰਾੜੇ ਵੀ ਮਾਰਦੇ ਆ। ਲੇਕਿਨ ਕੁਛ ਥੋੜ੍ਹੀ ਜਿਹੀ ਪਰਸੈਂਟੇਜ ਮੋਟੇ ਨਹੀਂ ਵੀ ਹੋ ਸਕਦੇ ਅਤੇ ਘਰਾੜੇ ਨਹੀਂ ਵੀ ਮਾਰਦੇ ਹੋ ਸਕਦੇ। ਸੋ ਇਸ ਕਰਕੇ ਇਹ ਕੋਈ 100% ਲਾਗੂ ਨਹੀਂ ਹੁੰਦੀ, ਬਾਈ ਐਂਡ ਲਾਰਜ ਲਾਗੂ ਹੁੰਦੀ ਹੈ। ਅੱਛਾ, ਹੁਣ ਜਿਹੜਾ ਬੰਦਾ ਘਰਾੜੇ ਮਾਰੇਗਾ ਵਿੱਚ ਗੈਸਪਿੰਗ ਕਰਨ ਲੱਗ ਜਾਏਗਾ। ਗੈਸਪਿੰਗ ਦਾ ਕੀ ਮਤਲਬ ਹੁੰਦਾ? ਇੱਕ ਲੰਬਾ ਸਾਰਾ ਸਾਹ ਲਏਗਾ। ਗੈਸਪਿੰਗ ਆਮ ਤੌਰ 'ਤੇ ਹੁੰਦੀ ਹੈ ਲਾਸਟ ਦੇ ਵਿੱਚ, ਜਦੋਂ ਬੰਦਾ ਮਰਨ ਲੱਗਦਾ ਨਾ, ਤਾਂ ਜਦੋਂ ਉਹਦਾ ਨੋਰਮਲ ਸਾਹ ਜਿਹੜਾ ਹੈ ਉਹ ਵਿੱਚ ਪਹਿਲਾਂ ਕੁਛ ਸਾਹ ਲੰਬੇ ਹੋਣਗੇ, ਨੋਰਮਲ ਸਾਹ ਲਏਗਾ, ਫਿਰ ਇੱਕ ਸਾਹ ਵਿੱਚ ਉਹਨੂੰ ਗੈਸਪਿੰਗ ਕਹਿਣ ਲੱਗ ਜਾਂਦੇ। ਬਹੁਤ ਲੰਬਾ ਜਿਹਾ ਸਾਹ ਲੈ ਕੇ ਫਿਰ ਰੁਕ ਜਾਏਗਾ ਸਾਹ, ਫਿਰ ਲੰਬਾ ਜਿਹਾ ਸਾਹ ਲਏਗਾ ਕੁਛ ਚਿਰ ਬਾਅਦ। ਉਹ ਜਿਹੜੀ ਗੈਸਪਿੰਗ ਹੁੰਦੀ ਹੈ, ਜਿਹੜੀ ਸਾਹ ਹੁੰਦੀ ਹੈ, ਉਹ ਤਾਂ 15, 16, 17, 18 ਵਾਰੀ ਹਰ ਮਿੰਟ 'ਚ ਹੁੰਦੀ ਹੈ। ਗੈਸਪਿੰਗ 2 ਵਾਰੀ 3 ਵਾਰੀ 4 ਵਾਰੀ ਮਿੰਟ 'ਚ ਹੁੰਦੀ ਹੈ। ਗੈਸਪਿੰਗ ਨਾਲ ਕੀ ਬਾਡੀ ਕੀ ਕਰਦੀ ਹੈ ਕਿ ਸਾਹ ਦੀ 18 ਵਾਰੀ ਨੂੰ 3 ਵਾਰੀ 'ਚ ਰਿਪਲੇਸ ਕਰਨ ਲਈ ਨੂੰ ਬਹੁਤ ਲੰਬਾ ਲੈਣਾ ਪੈਂਦਾ, ਉਹਨੂੰ ਕਹਿੰਦੇ ਗੈਸਪਿੰਗ। ਤਾਂ ਇਹਦੇ 'ਚ ਵੀ ਗੈਸਪਿੰਗ ਕਰ ਸਕਦਾ ਬੰਦਾ। ਠੀਕ ਹੈ, ਸੋ ਇਹ ਹੋ ਗਿਆ ਤੁਹਾਡਾ। ਸੋ ਵਿੱਚ ਬਰੀਥਿੰਗ ਬੰਦ ਹੋ ਜਾਏਗੀ, ਗੈਸਪਿੰਗ ਹੋਏਗੀ, ਮੂੰਹ ਸੁੱਕੇਗਾ, ਕਿਉਂਕਿ ਮੂੰਹ 'ਚ ਸਾਹ ਲੈ ਰਹੇ ਹੁੰਦੇ ਬਹੁਤੀ ਵਾਰੀ, ਮੂੰਹ ਸੁੱਕੇਗਾ, ਮੂੰਹ ਸੁੱਕ ਜਾਂਦਾ ਬਿਲਕੁਲ ਹੀ, ਅਤੇ ਗਲੇ 'ਚ ਜਿਹੜੀ ਉਹ ਹੋਣ ਲੱਗ ਜਾਂਦੀ, ਖਾਰਿਸ਼ ਵਗੈਰਾ ਹੋਣ ਲੱਗ ਜਾਂਦੀ ਹੈ। ਅਤੇ ਇਹ ਜਦੋਂ ਬੰਦੇ ਦੀ ਨੀਂਦ ਨਹੀਂ ਪੂਰੀ ਹੋਏਗੀ, ਹੁਣ ਜਿਹੜੇ ਸਲੀਪ ਐਪਨੀਆ ਵਾਲੇ ਬੰਦੇ ਹੁੰਦੇ, ਉਹਨਾਂ ਦੀ ਨੀਂਦ ਨਹੀਂ ਹੁੰਦੀ, ਵਿੱਚ ਜਾਗ ਆ ਜਾਂਦੀ ਇਹਨਾਂ ਨੂੰ, ਜਾਗਣਾ ਪੈਂਦਾ ਇਹਨਾਂ ਨੂੰ। ਅਤੇ ਜਦੋਂ ਵਿੱਚ ਜਾਗੀ ਜਾਣਗੇ ਤਾਂ ਫਿਰ ਕੀ ਹੋਏਗਾ? ਨੀਂਦ ਪੂਰੀ ਨਹੀਂ ਹੋਏਗੀ। ਨੀਂਦ ਪੂਰੀ ਨਹੀਂ ਹੋਈ ਤਾਂ ਬੰਦੇ ਸਵੇਰੇ ਫਿਰ ਔਖੇ ਹੋਣਗੇ। ਸਵੇਰੇ ਉਹਨੂੰ ਜਿਹੜੀ ਹੈਡੇਕ ਹੋਏਗੀ, ਵਾਸੀਆਂ ਆਉਣਗੀਆਂ, ਸੁਸਤੀ ਆਏਗੀ, ਸਰੀਰ ਕੰਮ ਨਹੀਂ ਕਰੇਗਾ, ਤਾਂ ਦਿਨ 'ਚ ਸੋਈ ਜਾਣਗੇ, ਫਿਰ ਦਿਨ 'ਚ ਸੋਈ ਜਾਣਗੇ। ਠੀਕ ਹੈ, ਦਿਨ 'ਚ ਕੰਸਨਟ੍ਰੇਸ਼ਨ ਨਹੀਂ ਬਣੇਗੀ, ਕੰਮ ਨਹੀਂ ਕਰ ਸਕਦੇ, ਮੂਡ ਚੇਂਜਸ ਆਉਣ ਲੱਗ ਜਾਣਗੇ, ਡਿਪਰੈਸ਼ਨ ਚਲੇ ਜਾਣਗੇ, ਐਂਗਜ਼ਾਇਟੀ ਚਲੇ ਜਾਣਗੇ, ਉਸੇ ਕਰਕੇ ਕਿਉਂਕਿ ਨੀਂਦ ਨਹੀਂ ਪੂਰੀ ਹੋਈ। ਅਤੇ ਸਾਰੇ ਫੀਚਰ ਜਿਹੜੇ ਨੇ ਇਹ ਮੋਸਟਲੀ ਸਲੀਪ ਐਪਨੀਆ ਦੇ ਮਰੀਜ਼ਾਂ ਨੂੰ ਆਉਂਦੇ ਰਹਿੰਦੇ ਆ। ਤਾਂ ਇਹ ਹੋ ਗਿਆ ਤੁਹਾਡਾ ਮੋਟੇ ਉਹਦੇ ਜਿਹੜੇ ਜਿੱਦਾਂ ਦੇ ਫੀਚਰਸ ਹੈਗੇ ਨੇ। ਜੋ ਆਪਣੀ ਗੱਲ ਹੋ ਗਈ ਕਿ ਈਵਨ ਪਤਲੇ ਬੰਦੇ ਨੂੰ ਹੋ ਸਕਦੇ ਆ, ਈਵਨ ਨਾਨ ਸਨੋਰਰ ਨੂੰ ਹੋ ਸਕਦੇ ਆ, ਜਿਹੜਾ ਨਾਮ ਹੀ ਲੈਂਦਾ ਹੋਵੇ। ਅਤੇ ਐਕਸੈਸਿਵ ਵੇਟ ਡੈਫੀਨਿਟਲੀ ਹੁੰਦਾ ਹੀ ਹੁੰਦਾ ਸਭ ਨੂੰ। ਅਤੇ ਇੱਕ ਕਾਮਨ ਫੀਚਰ ਹੁੰਦਾ ਕਿ ਇਹਨਾਂ ਦੇ ਜਿਹੜੇ ਜੀਭ ਦੇ ਮਸਲ ਅਤੇ ਥਰੋਟ ਦੇ ਮਸਲਸ ਕਮਜ਼ੋਰ ਹੁੰਦੇ ਆ, ਉਹ ਰਿਲੈਕਸ ਹੋ ਜਾਂਦੇ ਆ। ਸੋ ਇਹ ਹੋ ਗਿਆ ਤਾਂ ਆਪਾਂ ਮੋਟੇ ਫੀਚਰਸ ਹੋ ਗਏ। ਅੱਗੇ ਆ ਜੀ ਆਪਾਂ ਇਹਦਾ ਜਿਹੜੀ ਸਲੀਪ ਹੁੰਦੀ ਹੈ, ਸਲੀਪ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਲੀਪ ਜਿਹੜੀ ਹੁੰਦੀ ਹੈ ਪਹਿਲਾਂ ਹੁੰਦੀ ਹੈ, ਉਹਨੂੰ ਕਹਿੰਦੇ REM ਸਲੀਪ, ਰੈਪਿਡ ਆਈ ਮੂਵਮੈਂਟ ਸਲੀਪ। ਜਦੋਂ ਆਪਾਂ ਸੌਂਦੇ ਹਾਂ ਤਾਂ ਸਭ ਤੋਂ ਪਹਿਲਾਂ REM ਆਉਂਦੀ ਹੈ, ਫਿਰ ਨਾਨ REM ਸਲੀਪ ਆਉਂਦੀ ਹੈ, ਫਿਰ ਡੀਪ ਸਲੀਪ ਆਉਂਦੀ ਹੈ। ਤਾਂ ਸਲੀਪ ਦੀ ਸਾਇੰਸ ਇਹ ਕਹਿੰਦੀ ਹੈ ਕਿ 3 ਜਾਂ 4 ਘੰਟੇ ਡੀਪ ਸਲੀਪ ਜ਼ਰੂਰੀ ਹੈ। ਯਾਨੀ ਮੰਨ ਲਓ ਤੁਸੀਂ 10 ਵਜੇ ਸੁੱਤੇ, ਤੁਹਾਨੂੰ 11 ਕੁ ਵਜੇ ਤੱਕ ਡੀਪ ਸਲੀਪ ਆਏਗੀ। ਸੋ 3 ਕੁ ਵਜੇ ਤੱਕ ਤੁਹਾਨੂੰ ਲਗਾਤਾਰ ਡੀਪ ਸਲੀਪ ਆਉਣੀ ਚਾਹੀਦੀ ਹੈ, 3 ਜਾਂ 4 ਘੰਟੇ। ਫਿਰ ਤੁਹਾਡਾ ਕੋਟਾ ਪੂਰਾ ਹੋ ਜਾਂਦਾ। ਬਾਕੀ ਦੀ ਸਲੀਪ ਜਿਹੜੀ ਹੈ ਉਹ ਲਾਈਟ ਸਲੀਪ ਹੁੰਦੀ ਜਾਂ REM ਸਲੀਪ ਹੁੰਦੀ ਹੈ, ਜਿਹਦੇ ਕਿ ਤੁਸੀਂ ਵਿੱਚ ਨੀਂਦ ਆ ਗਈ, ਫਿਰ ਟੁੱਟ ਗਈ, ਫਿਰ ਖੁੱਲ੍ਹ ਗਈ, ਫਿਰ ਨੀਂਦ ਆ ਗਈ, ਫਿਰ ਸੁਪਨਾ ਆ ਗਿਆ, ਇਹ ਹੁੰਦਾ ਰਹਿੰਦਾ। 3 ਜਾਂ 4 ਘੰਟੇ ਡੀਪ ਸਲੀਪ ਜ਼ਰੂਰੀ ਚਾਹੀਦੀ ਹੈ। ਹੁਣ ਇਹਨਾਂ ਬੰਦਿਆਂ ਦੀ ਕਿਉਂਕਿ ਡੀਪ ਸਲੀਪ ਪੂਰੀ ਨਹੀਂ ਹੁੰਦੀ, 3-4 ਘੰਟੇ ਇਹਨਾਂ ਤੋਂ ਵਿੱਚ ਉੱਠਣਾ ਪੈਂਦਾ, ਕਿਉਂਕਿ ਇਹ ਸਾਹ ਖਿੱਚਦੇ ਜਾਂ ਸਾਹ ਰੁਕਣ ਕਰਕੇ ਇਹਨਾਂ ਦੇ ਅੰਦਰ ਬਹੁਤ ਸਾਰੀਆਂ ਚੇਂਜਸ ਇਹੋ ਜਿਹੀਆਂ ਹੁੰਦੀਆਂ ਨੇ ਕਿ ਬਾਡੀ ਨੂੰ ਜਗਾ ਦਿੰਦੀ ਹੈ,
ਜੇ ਭਾਈ ਜਾਗ ਨਹੀਂ ਅਦਰਵਾਈਜ਼ ਬੰਦਾ ਮਰ ਸਕਦਾ। ਜੇ ਬੰਦਾ ਨਾ ਜਾਗੇ ਤਾਂ ਪਰਸਨ ਕੈਨ ਡਾਈ। ਸੋ ਨੇਚਰ ਕਿਉਂਕਿ ਪ੍ਰੋ ਸਰਵਾਈਵਲ ਹੁੰਦੀ, ਨੇਚਰ ਕੋਸ਼ਿਸ਼ ਕਰਦੀ ਹੈ ਕਿ ਵੀ ਬੰਦੇ ਨੂੰ ਜਗਾ ਦਿਓ, ਤਾਂ ਨੇਚਰ ਨੂੰ ਜਗਾ ਦਿੰਦੀ ਕਿਸੇ ਨਾ ਕਿਸੇ ਤਰੀਕੇ ਮੋਸਟਲੀ ਬੰਦਿਆਂ ਨੂੰ। ਲੇਕਿਨ ਜਿਹੜਾ ਸਾਡੇ ਕੋਲ ਕੱਲ੍ਹ ਕੇਸ ਆਇਆ ਉਹਦੇ 'ਚ ਬਿਲਕੁਲ ਉਲਟਾ ਸੀਗਾ ਕਿ ਉਹ ਜਾਗਦੀ ਨਹੀਂ ਸੀ, ਬੇਹੋਸ਼ ਹੋ ਜਾਂਦੀ ਸੀ। ਫਿਰ ਧੱਕੇ ਨਾਲ ਜਗਾਉਣਾ ਪੈਂਦਾ ਸੀ, ਉਠਾਉਣਾ ਪੈਂਦਾ ਸੀ, ਨਹੀਂ ਤਾਂ ਉਹ ਮਤਲਬ ਸੁੱਤੀ ਦੀ ਸੁੱਤੀ ਰਹਿ ਜੇ। ਇੱਦਾਂ ਦਾ ਉਹਦੇ 'ਚ ਫੀਚਰ ਸੀਗੇ। ਉਹ ਸਾਰਾ ਪਰਿਵਾਰ ਡਰਿਆ ਹੋਇਆ ਸੀਗਾ ਵੀ ਇਹਦਾ ਕੋਈ ਪਤਾ ਨਹੀਂ। ਸਾਨੂੰ ਤਾਂ ਲੱਗਦਾ ਕਿ ਇਹਨੇ ਕਦੀ ਉੱਠਣਾ ਹੀ ਨਹੀਂ ਵਿੱਚ ਕੇ ਜੇ ਅਸੀਂ ਕਿਤੇ ਇਹਨੇ ਕੋਲੇ ਨਾ ਹੋਏ ਤਾਂ ਇਹਨੇ ਇਹੋ ਜਿਹੀ ਹੁਣ ਵੀ ਇਹ ਸੁੱਤੀ ਦੀ ਸੁੱਤੀ ਰਹਿ ਜਾਣਾ ਇਹਨੇ। ਤਾਂ ਇੱਦਾਂ ਦਾ ਕੁਛ ਹੁੰਦਾ। ਫਿਰ ਆਪਾਂ ਅੱਜ ਹੁਣ ਵੀ ਇਹਦੀ ਆਪਾਂ ਜਿਹੜੀ ਹੈਗੀ ਹੈ ਜਿਹੜੇ ਖਾਣੇ ਨਹੀਂ ਖਾਣੇ ਚਾਹੀਦੇ, ਜਿਹੜੇ ਕਿਹੜੇ ਖਾਣੇ ਨੇ ਅਤੇ ਕਿੱਦਾਂ ਦੀਆਂ ਹਾਲਤਾਂ ਜਿਹੜੀਆਂ ਇਹ ਇਸ ਸਲੀਪ ਐਪਨੀਆ ਨੂੰ ਦਾ ਕਾਰਨ ਬਣਦੀਆਂ ਨੇ। ਅੱਛਾ, ਇੱਕ ਇਹਦੇ 'ਚ ਬਹੁਤ ਧਿਆਨ ਰੱਖਣ ਦੀ ਲੋੜ ਕਿ ਸਲੀਪ ਐਪਨੀਆ ਕੋਈ ਵੈਸੇ ਹੀ ਜਸਟ ਉਹ ਨਹੀਂ ਹੈ, ਸਤਹੀ ਜਿਹੀ ਬਿਮਾਰੀ ਨਹੀਂ ਹੈ। ਸਲੀਪ ਐਪਨੀਆ ਵਾਲਾ ਪੇਸ਼ੈਂਟ ਜੇ ਅਗਰ ਟਰੀਟਮੈਂਟ ਨਹੀਂ ਹੁੰਦੀ ਅਤੇ ਜੇ ਨਹੀਂ ਉਹਦਾ ਸਲੀਪ ਐਪਨੀਆ ਠੀਕ ਹੁੰਦਾ ਤਾਂ ਉਹਦੀ 10-12 ਸਾਲ 15 ਸਾਲ ਤੱਕ ਉਮਰ ਘੱਟ ਸਕਦੀ ਹੈ ਕਿ ਉਹਦੇ ਸਾਰੇ ਅੰਗ ਜਿਹੜੇ ਨੇ ਉਹ ਵੀਕ ਪੈ ਜਾਣਗੇ। ਉਹਦਾ ਹਾਰਟ, ਉਹਦੇ ਲੰਗਸ, ਉਹਦਾ ਬ੍ਰੇਨ, ਉਹਦੇ ਸਾਰੇ ਅੰਗ ਜਿਹੜੇ ਨੇ, ਕਿਉਂਕਿ ਉਸ ਡਿਊਰਿੰਗ ਸਲੀਪ ਉਹਨੂੰ ਪ੍ਰੋਪਰ ਆਕਸੀਜਨ ਨਹੀਂ ਮਿਲ ਰਹੀ, ਪ੍ਰੋਪਰ ਜਿਹੜਾ ਉਹਦੀ ਜਿਹੜੀ ਪੂਰੀ ਤਰ੍ਹਾਂ ਸਾਰੇ ਅੰਗਾਂ ਨੂੰ, ਤਾਂ ਉਹ ਕੀ ਹੋਏਗਾ, ਉਹਦਾ ਨੈਟ ਰਿਜ਼ਲਟ ਕੀ ਹੋਏਗਾ ਕਿ ਉਹਦੀ ਉਮਰ ਜਿਹੜੀ ਹੈ 12 ਤੋਂ 15 ਸਾਲ ਘੱਟ ਜਾਏਗੀ। ਸੋ ਅੱਗੇ ਆ ਜੀ ਆਪਾਂ ਕਿ ਜਿਹੜੇ ਨੈਚੁਰਲੀ ਹੁਣ ਤੁਸੀਂ ਦੋ ਚੀਜ਼ਾਂ ਦੇਖੋ ਕਿ ਦੋ ਚੀਜ਼ਾਂ ਹੋ ਗਈਆਂ ਕਿ ਇੱਕ ਤਾਂ ਬੰਦਾ ਉਹ ਸਾਰੇ ਕਾਰਨ ਜਿਹੜੇ ਬੰਦੇ ਨੂੰ ਮੋਟਾ ਕਰਦੇ ਆ ਉਹ ਘਰਾੜੇ ਲਈ ਤੁਹਾਨੂੰ ਪ੍ਰੀ ਡਿਸਪੋਜ਼ ਕਰ ਰਹੇ ਆ ਅਤੇ ਸਲੀਪ ਐਪਨੀਆ ਨੂੰ ਪ੍ਰੀ ਡਿਸਪੋਜ਼ ਕਰ ਰਹੇ ਆ। ਇਹਦਾ ਮਤਲਬ ਸਾਨੂੰ ਉਹ ਖਾਣੇ ਨਹੀਂ ਖਾਣੇ ਜਿਹਦੇ ਨਾਲ ਅਸੀਂ ਮੋਟੇ ਹੋਈਏ ਅਤੇ ਜਿਹਦੇ ਨਾਲ ਸਾਡੇ ਪੱਠੇ ਜਿਹੜੇ ਨੇ ਕਮਜ਼ੋਰ ਹੋਣ। ਸੋ ਦੋ ਜਿਹੜੇ ਫੀਚਰ ਸਮਝਣ ਦੀ ਲੋੜ ਹੈ ਕਿ ਮੋਟਾਪਾ ਯਾਨੀ ਚਰਬੀ ਜੰਮਣੀ ਅਤੇ ਪੱਠਿਆਂ ਦਾ ਕਮਜ਼ੋਰ ਹੋਣਾ। ਜੇ ਪੱਠੇ ਕਮਜ਼ੋਰ ਹੋਣਗੇ ਤਾਂ ਵੀ ਸਾਨੂੰ ਸਲੀਪ ਐਪਨੀਆ ਜਾਂ ਘਰਾੜਿਆਂ ਦੀ ਪ੍ਰੋਬਲਮ ਆਏਗੀ, ਠੀਕ ਹੈ। ਅਤੇ ਜੇ ਆਪਣੇ ਚਰਬੀ ਜੰਮੀ ਹੋਈ ਹੈ ਤਾਂ ਵੀ ਆਏਗੀ। ਚਰਬੀ ਜਿਹੜੀ ਜੰਮੀ ਹੋਈ ਇੱਥੇ ਜੰਮੀ ਹੋਈ ਚਰਬੀ ਅੱਗੋਂ ਰਸਤਾ ਪੀੜਾ ਕਰੇਗੀ, ਅਤੇ ਜਿਹੜੀ ਛਾਤੀ 'ਤੇ ਜੰਮੀ ਹੋਈ ਚਰਬੀ ਹੈ ਜਾਂ ਪੇਟ 'ਤੇ ਜੰਮੀ ਚਰਬੀ ਹੈ ਉਹ ਸਾਡੇ ਸਾਹ ਦੇ ਪੱਠਿਆਂ ਨੂੰ ਕੰਮ ਕਰਨ 'ਚ ਰੁਕਾਵਟ ਕਰੇਗੀ। ਕਿਉਂਕਿ ਉੱਥੇ ਜਿੱਥੇ ਪੱਠੇ ਸੀਗੇ, ਹੁਣ ਪੱਠਿਆਂ ਨੇ ਜਿਹੜੇ ਸਾਹ ਦੇ ਵਿੱਚ ਕਿਹੜੇ ਪੱਠੇ ਵਰਤੇ ਜਾਂਦੇ ਆ, ਪੇਟ ਦੇ ਵੀ ਵਰਤੇ ਜਾਂਦੇ ਆ ਅਤੇ ਛਾਤੀ ਦੇ ਵੀ ਵਰਤੇ ਜਾਂਦੇ ਆ। ਅਤੇ ਜੇ ਉੱਥੇ ਚਰਬੀ ਦਾ ਥੋਕ 'ਚ ਜਮਾਵੜਾ ਹੋ ਰਿਹਾ ਤਾਂ ਨੈਚੁਰਲੀ ਪੱਠਿਆਂ ਦੀ ਜਿੱਥੇ ਪੱਠੇ ਨੇ ਘਸੀ ਹੋਣਾ ਸੀ ਉੱਥੇ ਤਾਂ ਚਰਬੀ ਘੁਸੀ ਬੈਠੀ ਹੈ, ਅਤੇ ਚਰਬੀ ਦਾ ਤਾਂ ਕੋਈ ਕੰਮ ਨਹੀਂ ਹੈ। ਚਰਬੀ ਤਾਂ ਵਿਹਲੜ ਹੈ, ਚਰਬੀ ਤਾਂ ਪੈਰਾਸਾਈਟ ਹੈ ਤੁਹਾਡੇ ਉੱਪਰ ਨਾ, ਚਰਬੀ ਦਾ ਬਾਡੀ 'ਚ ਕੋਈ ਰੋਲ ਨਹੀਂ ਹੈ। ਅੱਜ ਦੇ ਯੁੱਗ 'ਚ ਸਾਡੀ ਬਾਡੀ 'ਚ ਚਰਬੀ ਦਾ ਕੋਈ ਰੋਲ ਨਹੀਂ, ਕਿਉਂਕਿ ਚਰਬੀ ਦਾ ਸਿਸਟਮ ਕੁਦਰਤ ਨੇ ਬਣਾਇਆ ਸੀਗਾ ਰਿਜ਼ਰਵ ਰੱਖਣ ਵਾਸਤੇ ਕਿ ਇੱਕ ਜੰਗਲ 'ਚ ਰਹਿੰਦਾ ਸੀ ਬੰਦਾ, ਵੀ ਇਹਨੂੰ ਬੰਦੇ ਨੂੰ ਖਾਣਾ ਮਿਲੇ ਨਾ ਮਿਲੇ, ਵੀ ਇਹ ਬੰਦਾ ਮਰਨਾ ਨਹੀਂ ਚਾਹੀਦਾ। 2 ਦਿਨ 4 ਦਿਨ 5 ਦਿਨ 10 ਦਿਨ 15 ਦਿਨ 20 ਦਿਨ ਦਾ ਮਤਲਬ ਥੋਕ 'ਚ ਉਹਨੇ ਐਸਾ ਸਿਸਟਮ ਬਣਾਇਆ ਹੋਇਆ ਸੀਗਾ ਵੀ ਜੇ ਬੰਦੇ ਨੂੰ ਖਾਣਾ ਨਾ ਵੀ ਮਿਲੇ ਤਾਂ ਵੀ ਬੰਦਾ ਆਪਣਾ ਤੁਰਿਆ ਫਿਰਦਾ ਰਹੇ। ਤਾਂ ਉਹ ਇਸ ਕੰਮ ਲਈ ਸੀਗੀ। ਅੱਜ ਤਾਂ ਇਹੋ ਜਿਹਾ ਕੋਈ ਹਾਲਾਤ ਨਹੀਂ ਇਹੋ ਜਿਹੇ, ਇਹਦਾ ਉਲਟਾ ਕੰਮ ਹੈ। ਅਸੀਂ ਦਿਨ 'ਚ 5-7-10 ਵਾਰੀ ਕੀ ਜਿੰਨੀ ਵਾਰੀ ਪਤਾ ਨਹੀਂ ਕਿੰਨੀ ਵਾਰੀ ਖਾਈ ਤੁਰੇ ਜਾਂਦੇ ਹਾਂ। ਇਸ ਕਰਕੇ ਅੱਜ ਚਰਬੀ ਦੀ ਬਾਡੀ 'ਚ ਕੋਈ ਲੋੜ ਨਹੀਂ ਹੈ। ਜੇ ਹੁਣ ਚਰਬੀ ਜੰਮੀ ਹੋਈ ਹੈ ਤਾਂ ਉਹ ਕੀ ਕਰੇਗੀ, ਇੱਥੇ ਕਰੇਗੀ ਤਾਂ ਤੁਹਾਡੇ ਹਰ ਚੀਜ਼ 'ਚ ਦੇਖੋ, ਇੱਥੇ ਚਰਬੀ ਜੰਮੇਗੀ ਗਲੇ 'ਚ ਤਾਂ ਉਹ ਰਸਤਾ ਬਲੌਕ ਕਰੇਗੀ, ਇੱਥੇ ਜੰਮੇਗੀ ਤਾਂ ਇੱਥੇ ਵਿੰਡ ਪਾਈਪ ਹੈ, ਸਾਹ ਦੀ ਨੰਬਣ ਵਾਲੀ ਹੈ, ਛਾਤੀ 'ਤੇ ਜੰਮੇਗੀ, ਪੇਟ 'ਤੇ ਜੰਮੇਗੀ ਤਾਂ ਉਹ ਸਾਹ ਦੇ ਪੱਠਿਆਂ ਨੂੰ ਕੰਮ ਨਹੀਂ ਕਰਨ ਦੇਗੀ। ਤਾਂ ਇਹ ਮੋਟਾਪਾ ਵੀ ਐਡੀ ਸਿੰਪਲ ਚੀਜ਼ ਨਾ ਰਿਹਾ। ਅਤੇ ਜਿਹੜੀ ਸਨੋਰਿੰਗ ਦੀ ਆਪਾਂ ਗੱਲ ਹੋਈ ਕਿ ਘਰਾੜੇ ਸਿੰਪਲ ਬਹੁਤ ਛੋਟੀ ਚੀਜ਼ ਨਹੀਂ ਹੁੰਦੇ, ਘਰਾੜਿਆਂ ਦਾ ਇਲਾਜ ਕਰਨਾ ਬਹੁਤ ਜ਼ਰੂਰੀ ਹੁੰਦਾ। ਆਪ ਵੀ ਤੰਗ ਹੁੰਦਾ ਅਤੇ ਉਹ ਜਿਹੜਾ ਨਾਲ ਸੁੱਤਾ ਪਿਆ ਹੁੰਦਾ ਉਹਨੂੰ ਵੀ ਤੰਗ ਕਰਦਾ। ਹਾਂ ਲੈ ਮੈਨੂੰ ਯਾਦ ਹੈ ਸਾਡੇ ਕਮਰੇ ਸੀਗਾ ਇੱਕ ਬੰਦਾ ਘਰਾੜੇ ਮਾਰਨ ਵਾਲਾ, ਅਸੀਂ ਉਹਦੇ ਨਾਲ ਠੇਕਾ ਕਰ ਲਿਆ ਵੀ ਅਸੀਂ ਤੈਨੂੰ ਰੋਜ਼ ਅੱਧਾ ਕਿਲੋ ਦੁੱਧ ਸਾਡਾ, ਤੂੰ ਉਦੋਂ ਸੌਣਾ ਜਦੋਂ ਅਸੀਂ ਸੌਂ ਜਾਈਏ। ਤਾਂ ਉਹ ਸਾਡੀ ਕੋਸਟ 'ਤੇ ਰੋਜ਼ ਜਾ ਕੇ ਅੱਧਾ ਕਿਲੋ ਦੁੱਧ ਪੀ ਕੇ ਆਉਂਦਾ ਸੀ। ਦੁੱਧ ਲਵਾਇਆ ਵਾ ਸੀਗਾ ਵੀ ਫਲਾਣੇ ਬੰਦੇ ਕੋਲ ਜਾ ਕੇ ਅੱਧਾ ਕਿਲੋ ਦੁੱਧ ਪੀਆ ਕਰ, ਪੈਸੇ ਅਸੀਂ ਦੇਵਾਂਗੇ। ਅਸੀਂ ਤਿੰਨ ਜਣੇ ਸੀਗੇ, ਅਸੀਂ ਦੋਨਾਂ ਨੇ ਉਹਨੂੰ ਕਿਹਾ ਹੋਇਆ ਸੀਗਾ ਵੀ ਤੂੰ ਭਾਈ ਦੁੱਧ ਪੀਆ ਕਰ ਸਾਡੇ ਸਿਰ 'ਤੇ, ਪਰ ਤੂੰ ਸਾਡੇ ਤੋਂ ਮਗਰੋਂ ਆ ਕੇ ਸੌਣਾ, ਅਸੀਂ ਸਾਨੂੰ ਪਹਿਲਾਂ ਸੌ ਜਾਣ ਦਿਆ ਕਰ। ਉਹਦੇ ਨਾਲ ਸਾਡਾ ਐਗਰੀਮੈਂਟ। ਤਾਂ ਇਹ ਬੜਾ ਤੰਗ ਕਰਦੇ ਆ ਘਰਾੜੇ ਜਿਹੜੇ ਮਾਰਦੇ ਲੋਕ, ਜਿਹੜੇ ਲੋਕ ਨਹੀਂ ਮਾਰਦੇ ਉਹ ਬੜੇ ਸੈਂਸਿਟਿਵ ਹੁੰਦੇ ਆ। ਤਾਂ ਹੁਣ ਮੈਂ ਬਹੁਤ ਵਾਰੀ ਮੇਰੇ ਨਾਲ ਤਾਂ ਹੁਣ ਵੀ ਮੇਰੇ ਦੋਸਤ ਕਈ ਹੈਗੇ ਆ ਘਰਾੜੇ ਮਾਰਨ ਵਾਲੇ। ਮੈਂ ਪਹਿਲਾਂ ਹੋਟਲਾਂ 'ਚ ਜਾਓ ਕਿਤੇ ਮੀਟਿੰਗਾਂ 'ਚ ਮੈਂ ਪਹਿਲਾਂ ਕਹਿ ਦੇਣਾ ਵੀ ਮੈਂ ਪੁਰਾਣੇ ਬੰਦੇ ਨਾਲ ਨਹੀਂ ਸੌਣਾ, ਮੇਰਾ ਕਮਰਾ ਅਲੱਗ ਕਰੋ, ਮੇਰਾ ਕਮਰਾ ਅਲੱਗ ਕਰੋ। ਤਾਂ ਉਹ ਕਿਤੇ ਨਾ ਕਿਤੇ ਬੜੀ ਨਿਊਸੈਂਸ ਵੈਲੀ ਤਾਂ ਹੈ ਹੀ ਹੈ,
ਪਰ ਉਹਦੀ ਹੈਲਥ ਵੈਲਿਊ ਵੀ ਬਹੁਤ ਜ਼ਿਆਦਾ। ਸੋ ਇਹ ਆ ਗਿਆ ਤੁਹਾਡਾ ਕਿ ਇਹਦਾ ਮਤਲਬ ਮੋਟਾਪਾ ਕਰਨ ਵਾਲੇ ਖਾਣੇ ਜਿਹੜੇ ਨੇ ਖਾਸ ਕਰਕੇ ਜਿਹੜੇ ਰਿਫਾਈਨਡ ਕਾਰਬੋਹਾਈਡਰੇਟਸ। ਰਿਫਾਈਨਡ ਕਾਰਬੋਹਾਈਡਰੇਟ ਦਾ ਮਤਲਬ ਉਹ ਕਾਰਬੋਹਾਈਡਰੇਟਸ ਜਿਹੜੇ ਇਮੀਡੀਏਟਲੀ ਗਲੂਕੋਜ਼ ਕਨਵਰਟ ਹੋ ਜਾਂਦੇ। ਆਪਾਂ ਅੱਗੇ ਬਹੁਤ ਵੀਡੀਓ 'ਚ ਗੱਲ ਕਰ ਚੁੱਕੇ ਹਾਂ। ਹਾਂ, ਮੈਦਾ ਹੋ ਗਿਆ, ਚੀਨੀ ਵਾਲੀਆਂ ਚੀਜ਼ਾਂ ਹੋ ਗਈਆਂ, ਆਟੇ ਵਾਲੀਆਂ ਚੀਜ਼ਾਂ ਹੋ ਗਈਆਂ, ਆਟੇ ਵੀ, ਬ੍ਰੈਡ ਹੋ ਗਈ, ਈਵਨ ਬ੍ਰੈਡ ਚਾਹੇ ਬਰਾਊਨ ਬ੍ਰੈਡ ਵੀ ਹੋਵੇ ਉਹ ਵੀ ਰਿਫਾਈਨਡ ਕਾਰਬੋਹਾਈਡਰੇਟ 'ਚ ਆਉਂਦੀ ਹੈ। ਤੁਹਾਡੇ ਇਹ ਜਿਹੜੇ ਕਾਫੀ ਸਾਰੇ ਖਾਣੇ ਨੇ ਜਿਹਦੇ 'ਚ ਮਿੱਠਾ ਯੂਜ਼ ਹੁੰਦਾ। ਸਾਰੀਆਂ ਕੋਲਡ ਡਰਿੰਕਸ ਨੇ, ਸਾਡੀਆਂ ਮਠਿਆਈਆਂ ਨੇ, ਸਾਰੇ ਕੇਕਸ ਨੇ, ਸਾਡੇ ਟਰੀਟਸ ਨੇ ਜਿੰਨੇ। ਹਾਂ, ਅਤੇ ਉਸ ਤੋਂ ਬਾਅਦ ਬਨਾਨਾ, ਖਾਸ ਕਰਕੇ ਫਰੂਟਸ 'ਚੋਂ ਬਨਾਨਾ ਥੋੜ੍ਹਾ ਜਿਹਾ ਇਹ ਘਰਾੜਿਆਂ ਦੇ ਮਾਮਲੇ 'ਚ ਖਤਰਨਾਕ ਹੈ। ਸੋ ਰਾਤ ਨੂੰ ਨਾ ਖਾਓ ਡੇ ਟਾਈਮ 'ਤੇ। ਡੇਅਰੀ ਦੁੱਧ ਵਾਲੇ ਬੰਦੇ ਘਰਾੜੇ ਬਹੁਤ ਮਾਰਦੇ ਨੇ, ਉਹ ਮੋਟਾਪਾ ਵੀ ਵੱਧ ਹੁੰਦਾ। ਦਾਰੂ ਪੀਣ ਵਾਲੇ ਅਤੇ ਜ਼ਿਆਦਾ ਘੀ ਵੀ ਜ਼ਿਆਦਾ ਖਾਓ, ਓਵਰ ਘੀ ਦਾ ਇਸਤੇਮਾਲ ਕਰਦੇ ਆ ਤਾਂ ਉਹ ਵੀ ਪ੍ਰੋਬਲਮ ਆਉਂਦੀ ਹੈ। ਕੇਲਾ ਜਿਹੜਾ ਉਹ ਖਤਰਨਾਕ ਹੈ ਘਰਾੜਿਆਂ ਦਾ। ਸ਼ਾਮ ਨੂੰ ਨਹੀਂ ਖਾਣਾ ਚਾਹੀਦਾ। ਸ਼ਾਮ ਨੂੰ ਜੇ ਘਰਾੜੇ ਮਾਰਨ ਵਾਲੇ ਬੰਦੇ ਨੂੰ ਨਹੀਂ ਖਾਣਾ ਚਾਹੀਦਾ, ਘਰਾੜੇ ਜ਼ਿਆਦਾ ਆਉਣਗੇ ਇਹਦੇ ਨਾਲ। ਤਾਂ ਇਹ ਕਿਤੇ ਨਾ ਕਿਤੇ ਜਿਹੜਾ ਇਹ ਹੋ ਗਿਆ। ਇਹ ਕੰਪਲੀਕੇਸ਼ਨਸ ਕੀ ਹੋਣਗੀਆਂ ਜੇ ਆਪਾਂ ਨਹੀਂ ਇਹਨੂੰ ਠੀਕ ਕਰਦੇ? ਹਾਈ BP ਵੱਧ ਜਾਏਗਾ। BP ਵੱਧ ਜਾਂਦਾ ਇਹਨਾਂ ਦਾ ਕਿਉਂਕਿ ਆਕਸੀਜਨ ਘੱਟ ਜਾ ਰਹੀ ਹੈ ਤਾਂ ਬਾਡੀ ਉਹ ਕੋਟਾ ਪੂਰਾ ਕਰਨ ਲਈ BP ਵਧਾਉਂਦੀ ਹੈ। ਨਾਲ ਹਾਰਟ ਡਿਜ਼ੀਜ਼ ਜਲਦੀ ਹੋਏਗੀ। ਇਹਨਾਂ ਮਰੀਜ਼ਾਂ ਨੂੰ ਹਾਰਟ ਅਟੈਕਸ ਵੀ ਹੋ ਸਕਦਾ ਹੈ। ਹਾਰਟ ਦੀ ਰਿਦਮ ਬਲੋਕ, ਉਹਦੀ ਜਿਹੜੀ ਹੈ ਰੈਗੂਲਰਿਟੀ ਖਰਾਬ ਹੋਣ ਲੱਗ ਜਾਂਦੀ ਹੈ। ਬ੍ਰੇਨ ਡੈਮੇਜ ਹੋ ਸਕਦਾ ਹੈ, ਡਿਪਰੈਸ਼ਨ ਹੋ ਸਕਦਾ ਹੈ, ਐਂਗਜ਼ਾਇਟੀ ਹੋ ਸਕਦੀ ਹੈ, ਮੈਮਰੀ ਦੀ ਪ੍ਰੋਬਲਮ ਆਉਣ ਲੱਗ ਜਾਏਗੀ ਬੰਦੇ ਨੂੰ, ਮੈਮਰੀ ਦੀ ਕੌਨਸਨਟ੍ਰੇਸ਼ਨ ਨਹੀਂ ਬਣੇਗੀ। ਅਤੇ ਇਹ ਸਾਰੀਆਂ ਪ੍ਰੋਬਲਮ ਅੱਖਾਂ ਬਿਲਕੁਲ ਅੱਖਾਂ ਦੇ ਵਿੱਚ ਰਹੇਗੀ, ਇਰੀਟੇਸ਼ਨ ਰਹੇਗੀ, ਸਾਰਾ ਦਿਨ ਲਾਲੀ ਰਹੇਗੀ। ਹੈਂ, ਹੋ ਸਕਦਾ ਨਿਗਾਹ ਵੀ ਕਮਜ਼ੋਰ, ਉੱਪਰ ਆਕਸੀਜਨ ਨਹੀਂ ਜਾ ਰਹੀ, ਬਲੱਡ ਨਹੀਂ ਜਾ ਰਿਹਾ ਤਾਂ ਉਹ ਨਿਗਾਹ। ਸੋ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਕੰਪਲੀਕੇਸ਼ਨ ਜਿਹੜੀਆਂ ਨੇ ਉਹ ਹੋ ਜਾਣਗੀਆਂ। ਹੁਣ ਆਪਾਂ ਆ ਜਾਈਏ ਇਹਦੇ 'ਤੇ ਜਿਹੜੇ ਆਪਾਂ ਰੂਟੀਨ 'ਚ ਕੁਛ ਇਲਾਜ ਨੇ। ਇਸ ਤੋਂ ਪਹਿਲਾਂ ਮੇਰਾ ਇੱਕ ਸਵਾਲ ਹੈ ਜਿਹੜਾ ਕਿ ਪਿੱਛੇ ਜੇ ਇੱਕ ਦੈਨਿਕ ਭਾਸਕਰ 'ਚ ਇੱਕ ਆਰਟੀਕਲ ਵੀ ਛਪਿਆ ਸੀਗਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਘਰਾੜਿਆਂ ਦੀ ਸਮੱਸਿਆ ਤੋਂ ਬਚਣ ਲਈ ਮੂੰਹ ਦੇ ਉੱਤੇ, ਕਿਉਂਕਿ ਮੂੰਹ ਦੇ ਰਾਹੀਂ ਸਾਹ ਲੈਂਦੇ ਨੇ, ਮੂੰਹ ਖੋਲ੍ਹ ਕੇ ਸਾਹ ਲੈਂਦੇ ਨੇ, ਅਤੇ ਇੱਕ ਤਾਂ ਉਹਨਾਂ ਨੂੰ ਇਹ ਡਰ ਰਹਿੰਦਾ ਹੈ ਕਿ ਮੂੰਹ ਦੇ ਵਿੱਚ ਕੋਈ ਚੀਜ਼ ਨਾ ਵੜ ਜੇ ਸੁੱਤੇ ਪਏ ਦੇ। ਨੰਬਰ 2 ਦੇ ਉੱਤੇ ਵੀ ਘਰ ਵਾਲੀ ਜਾਂ ਨਾਲ ਸੁੱਤਾ ਪਿਆ ਬੰਦਾ, ਜਿੱਦਾਂ ਤੁਸੀਂ ਕਹਿੰਦੇ ਵੀ ਦੁੱਧ ਦਾ ਲਾਲਚ ਦਿੰਦੇ ਹੁੰਦੇ ਸੀ, ਅਤੇ ਨਾਲ ਸੁੱਤਾ ਹੋਇਆ ਬੰਦਾ ਤੰਗ ਨਾ ਹੋਵੇ, ਇਸ ਕਰਕੇ ਮੂੰਹ 'ਤੇ ਟੇਪ ਲਾ ਲੈਂਦੇ ਨੇ ਵੀ ਨੱਕ 'ਚੋਂ ਸਾਹ ਲਿੱਤਾ ਜਾਵੇ। ਮੂੰਹ 'ਚੋਂ ਸਾਹ ਲਾਉਣ ਨਾਲ ਘਰਾੜੇ ਜ਼ਿਆਦਾ ਵੱਜਦੇ ਨੇ। ਇਹ ਇੱਕ ਖਤਰਨਾਕ ਵਰਤਾਰਾ ਹੈ। ਨਹੀਂ, ਬਿਲਕੁਲ ਖਤਰਨਾਕ ਵਰਤਾਰਾ। ਇਹ ਨਹੀਂ ਹੈ ਟੇਪ ਜਿਹੜੀ ਅੱਜ ਕੱਲ੍ਹ ਦੂਜੀਆਂ ਹੈਗੀਆਂ ਨੇ ਟੇਪ, ਉਹਨੂੰ ਟੇਪ ਹੀ ਕਹਿੰਦੇ ਆ। ਉਹ ਟੇਪਾਂ ਸਪੈਸ਼ਲ ਕਿਸਮ ਦੀਆਂ ਨੇ ਜਿਹਦੇ 'ਚ ਨੱਕ ਨੂੰ ਨੇਜ਼ਲ ਡਾਇਲੇਟਰਸ ਨੇ ਉਹ ਪਾ ਕੇ ਅਤੇ ਨਾਲ ਉਹਨਾਂ 'ਤੇ ਟੇਪ ਲਾ ਦਿੱਤੀ ਹੈ। ਉਹ ਟੇਪ ਹੈ ਸਾਇੰਟੀਫਿਕ। ਜੇ ਕੋਈ ਉਹਦਾ ਰੋਲ ਹੈ ਤਾਂ ਇੱਕ ਟੰਗ ਨੂੰ ਪਿੱਛੇ ਫਾਲ ਕਰਨ ਲਈ ਵੀ ਮੂੰਹ 'ਤੇ ਵੀ ਲੱਗ ਜਾਂਦੀ ਹੈ। ਕਈ ਕਿਸਮ ਦੀਆਂ ਛੋਟੀਆਂ ਡਿਵਾਈਸਿਸ ਬਣ ਗਈਆਂ ਹੋਈਆਂ ਨੇ ਜਿਹੜੀ ਇੱਕ ਤਾਂ ਨੇਜ਼ਲ ਡਾਇਲੇਟਰਸ ਕਿ ਉਹ ਨੱਕ ਨੂੰ ਖੋਲ੍ਹ ਦਿੰਦੇ ਆ ਤਾਂ ਕਿ ਤੁਹਾਡਾ ਨੱਕ ਖੁੱਲ੍ਹਾ ਰਹੇ। ਇਹ ਕੁਛ ਮੂੰਹ 'ਤੇ ਬੰਨ੍ਹਿਆ ਜਾਂਦਾ, ਉਹਦੇ 'ਚ ਪਰ ਪੈਸੇ ਅਲੱਗ ਬਣਿਆ ਹੁੰਦਾ। ਉਹਦਾ ਥੋੜ੍ਹਾ ਜੀਭ ਦੇ ਉੱਪਰੋਂ ਪੈ ਕੇ ਉਹ ਅੱਗੇ ਉਹਨੂੰ ਤੁਹਾਡੀ ਜੀਭ ਨੂੰ ਦੱਬ ਲੈਂਦਾ ਤਾਂ ਕਿ ਤੁਹਾਡੀ ਜੀਭ ਪਿੱਛੇ ਨਾ ਫਾਲ ਕਰੇ। ਉਹ ਡਿਵਾਈਸਿਸ ਹੈਗੀਆਂ ਨੇ, ਲੇਕਿਨ ਉਹ ਡਿਵਾਈਸਿਸ ਬੜੀਆਂ ਕੁੰਬਰ ਸਾਹਮਣੇ ਹਰ ਬੰਦਾ ਉਹਨੂੰ ਲਾ ਨਹੀਂ ਸਕਦਾ। ਉਹ ਡਿਸਟਰਬ ਬਹੁਤ ਕਰਦੀਆਂ ਤੁਹਾਨੂੰ। ਤੋ ਕਿਤੇ ਬੰਦੇ ਲਾਉਂਦੇ ਆ, ਦੇਖੇ ਮੈਂ ਬੰਦੇ ਲਾਉਂਦੇ ਤਾਂ ਨੇਜ਼ਲ ਡਾਇਲੇਟਰਸ ਔਰ ਜਿਹੜੀਆਂ ਜੀਭ ਨੂੰ ਪਿੱਛੇ ਗਿਰਨ ਤੋਂ ਰੋਕਣ ਵਾਲੀਆਂ ਡਿਵਾਈਸਿਸ ਨੇ ਮੂੰਹ ਦੇ ਉੱਪਰ ਸਟਰੈਪ ਹੋ ਜਾਂਦੀਆਂ ਨੇ। ਇੱਥੇ ਲਾ ਕੇ ਤੁਸੀਂ ਮੂੰਹ 'ਤੇ ਪਿੱਛੇ ਸਟਰੈਪ ਕਰ ਦਿੰਦੇ ਤਾਂ ਉਹ ਤੁਹਾਡੀ ਜੀਭ ਨੂੰ ਪਿੱਛੇ ਨਹੀਂ ਕਰਨ ਦਿੰਦੀ। ਬੜਾ ਤੰਗ ਹੁੰਦਾ ਕਿਉਂਕਿ ਸੌਣ ਤਾਂ ਬੰਦਾ ਆਰਾਮ ਕਰਨ ਲਈ ਸੌਂਦਾ, ਤਾਂ ਉਹ ਤਾਂ ਬੜਾ ਤੰਗ ਹੋ ਕੇ ਪਿਆ ਰਹੇਗਾ। ਹਾਂ, ਬਹੁਤ ਬੰਦੇ ਨੂੰ ਆਦਤ ਪਾ ਲੈਂਦੇ ਆ ਕਈ ਵਾਰੀ। ਫਿਰ ਜੇ ਬਾਹਲੇ ਹੋਰ ਤੰਗ ਹੋਣਗੇ ਤਾਂ ਫਿਰ ਕੀ ਕਰੋਗੇ। ਜੇ ਮੰਨ ਲਓ ਘਰ ਦੇ ਵੀ ਤੰਗ ਨੇ ਅਤੇ ਉਹ ਫਿਰ ਇਹੋ ਜਿਹੀ ਕੋਈ ਨਾ ਕੋਈ ਡਿਵਾਈਸ ਕੱਢ ਲੈਂਦੇ ਆ। ਪਰ ਇਹਦੀ ਜਿਹੜੀ ਅਸਲੀ ਡਿਵਾਈਸ ਹੈ ਉਹਦੇ ਤੇ ਆਪਾਂ ਆਉਂਦੇ ਹਾਂ ਅੱਗੇ। CPAP ਜਿਹੜੀ ਹੈ ਉਹ ਡਿਫਰੈਂਟ ਟਾਈਪ ਦੀ, ਉਹਦਾ ਡਿਫਰੈਂਟ ਮੈਕੈਨਿਜ਼ਮ ਹੈ। ਪਹਿਲਾਂ ਆਪਾਂ CPAP ਦੀ ਗੱਲ ਕਰ ਲਈਏ। ਫਿਰ ਚਲੋ CPAP ਦੀ ਗੱਲ ਪਹਿਲਾਂ ਕਰ ਲਈ। ਜਿਹੜਾ ਟਰੈਡੀਸ਼ਨਲ ਰਵਾਇਤੀ ਇਹਦਾ ਜਿਹੜਾ ਇਲਾਜ ਹੈ ਉਹ ਆਪਾਂ ਪਹਿਲਾਂ ਗੱਲ ਕਰ ਲਈਏ ਕਿ ਰਵਾਇਤੀ ਇਲਾਜ ਕੀ ਕੀਤਾ ਜਾਂਦਾ ਇਹਦਾ। ਜੇ ਡਾਕਟਰ ਕੋਲ ਜਾਓਗੇ ਤਾਂ ਡਾਕਟਰ ਕੀ ਕਹਿੰਦੇ ਆ? ਡਾਕਟਰ ਇੱਕ ਤਾਂ ਕਹਿੰਦੇ ਆ, ਚਲੋ ਉਹ ਸਾਰੇ ਡਾਕਟਰ ਹੀ ਕਹਿੰਦੇ ਆ ਕਿ ਸਿੱਧੇ ਨਾ ਸੋਵੋ, ਸਾਈਡ ਪਰਨੇ ਸੋਵੋ। ਸਾਈਡ ਪਰਨੇ ਸੌਣ ਦਾ ਕੀ ਫਾਇਦਾ ਹੋਏਗਾ ਕਿ ਜਿਹੜੀ ਜੀਭ ਪਿੱਛੇ ਗਿਰਦੀ ਹੈ ਉਹ ਗਿਰਨੀ ਬੰਦ ਹੋ ਜਾਏਗੀ। ਤੁਸੀਂ ਜਿੰਨਾ ਟਿਲਟ ਕਰਕੇ ਸੋ ਸਕਦੇ ਹੋ, ਖਾਸ ਕਰਕੇ ਖੱਬੇ। ਬਿਲਕੁਲ ਪੁੱਠਾ ਵੀ ਸੋ ਸਕਦੇ, ਲੇਕਿਨ ਪੁੱਠਾ ਸੌਣਾ ਬਹੁਤ ਹਰ ਬੰਦੇ ਦਾ ਵੱਸ ਦਾ ਰੋਗ ਨਹੀਂ ਹੁੰਦਾ। ਕੁਛ ਕੁ ਬੰਦਿਆਂ ਨੂੰ ਆਦਤ ਪੈ ਜਾਂਦੀ ਹੈ, ਲੇਕਿਨ ਆਲਮੋਸਟ ਪੁੱਠੇ ਵਰਗਾ ਹੋਇਆ ਜਾ ਸਕਦਾ ਕਿ ਟੇਢੇ ਤੋਂ ਵੀ ਥੋੜ੍ਹਾ ਜਿਹਾ ਹੋਰ ਟੇਢਾ, ਯਾਨੀ ਪੁੱਠਾ ਵੀ ਨਹੀਂ ਕਹਿ ਸਕਦੇ ਉਹਨੂੰ, ਉਹਦਾ ਤੁਹਾਨੂੰ ਮੂੰਹ ਤੁਹਾਡਾ ਨੰਗਾ ਹੀ ਰਹੇਗਾ, ਲੇਕਿਨ ਤੁਸੀਂ ਆਲਮੋਸਟ ਉਲਟੇ ਹੋ ਗਏ, ਥੱਲੜਾ ਬਾਡੀ ਦਾ ਪਾਸਾ ਉਲਟ ਹੋ ਜਾਏਗਾ। ਉਹ ਯੋਗਾ ਦਾ ਇੱਕ ਆਸਨ ਵੀ ਹੈਗਾ। ਤਾਂ ਉਹਦੇ 'ਚ ਕੀ ਹੁੰਦਾ ਕਿ ਉਹ ਫਿਰ ਜੀਭ ਪਿੱਛੇ ਨਹੀਂ ਗਿਰਦੀ। ਸੋ ਇਹ ਤਾਂ ਇਹ ਸਾਰੇ ਡਾਕਟਰ ਐਡਵਾਈਜ਼ ਕਰਦੇ ਨੇ। ਜੇ ਕਿਸੇ ਵੀ ਡਾਕਟਰ ਕੋਲ ਜਾਓਗੇ ਤਾਂ ਕਹੂਗਾ ਵੀ ਸਾਈਡ 'ਤੇ ਸੋਇਆ ਕਰੋ, ਅਤੇ ਉਹ ਨਾ ਕਰਿਆ ਕਰੋ। ਇੱਕ ਸਰਾਣਾ ਜਿਹੜਾ ਹੈਗਾ, ਇਹਦੇ ਸਪੈਸ਼ਲ ਸਰਾਣੇ ਵੀ ਬਣ ਗਏ ਹੋਏ ਆ ਸਨੋਰਿੰਗ ਵਾਲੇ ਵਾਸਤੇ।
ਲੇਕਿਨ ਸਰਾਣੇ ਦਾ ਮਤਲਬ ਇਹ ਹੈ ਕਿ ਇਹੋ ਜਿਹੇ ਸਰਾਣੇ ਜਿਹੜੇ ਤੁਹਾਡੀ ਮੋਢੇ ਥੱਲੇ ਰੱਖ ਕੇ ਅਤੇ ਗਰਦਨ ਤੁਹਾਡੀ ਜਿਹੜੀ ਹੈ ਉਹ ਥੋੜ੍ਹਾ ਸਿਰ ਉੱਚਾ ਵੀ ਰਵੇ, ਅਤੇ ਪਰ ਗਰਦਨ ਬਹੁਤ ਜ਼ਿਆਦਾ ਐਵੇਂ ਨਾ ਹੋਵੇ। ਥੋੜ੍ਹਾ ਉੱਚਾ ਰੱਖਾਂਗੇ ਤਾਂ ਉਹਦੇ ਨਾਲ ਵੀ ਕਈਆਂ ਨੂੰ ਹੈਲਪ ਹੋ ਜਾਂਦੀ ਹੈ। ਥੋੜਾ ਸਰਾਣੇ ਦੀ ਗੱਲ ਆਈ ਹੈ ਤਾਂ ਬੜੀ ਇੰਪੋਰਟੈਂਟ ਗੱਲ ਤੁਸੀਂ ਕੀਤੀ ਹੈਗੀ, ਸਰਾਣਾ ਲੈਣਾ ਕਿਵੇਂ ਚਾਹੀਦਾ, ਥੋੜਾ ਜਿਹਾ ਇਹ ਵੀ ਆਪਾਂ ਦੱਸ ਦਈਏ ਦਰਸ਼ਕਾਂ ਨੂੰ ਤਾਂ ਵੀ ਪਤਾ ਲੱਗੇ। ਨਹੀਂ, ਹਰ ਬੰਦੇ ਲਈ ਸਰਾਣਾ ਕੋਈ ਫਿਕਸ ਨਹੀਂ ਹੈ। ਹਰ ਬੰਦੇ ਨੂੰ ਆਪਣੀ ਕੰਫਰਟ ਦੇ ਹਿਸਾਬ ਨਾਲ ਅਤੇ ਉਹਦੇ ਹਿਸਾਬ ਨਾਲ ਸਰਾਣਾ ਲੈਣਾ ਪੈਂਦਾ। ਸਰਾਣਾ ਹਰ ਬੰਦੇ ਲਈ ਯੂਨੀਫਾਰਮ ਨਹੀਂ ਹੁੰਦਾ। ਕੋਈ ਬੰਦਾ ਹਾਂ, ਜਿਹਨੇ ਵੀ ਸਰਾਣੇ ਜ਼ਿਆਦਾ, ਹੁਣ ਮੈਨੂੰ 2 ਸਰਾਣੇ ਲੈਣ ਦੀ ਆਦਤ ਹੈ। ਮੇਰੀ ਬਹੁਤ ਪੁਰਾਣੀ ਆਦਤ ਹੈ ਕਿ ਮੈਂ 2 ਸਰਾਣੇ ਲੈਣਾ। ਇੱਕ ਸਰਾਣਾ ਮੇਰੇ ਮੋਢੇ ਥੱਲੇ ਹੁੰਦਾ, ਇੱਕ ਮੇਰੇ ਗਰਦਨ ਥੱਲੇ ਹੁੰਦਾ। ਬਹੁਤ ਪੁਰਾਣੀ ਆਦਤ ਹੈ, ਇੱਦਾਂ ਹੀ ਮੈਂ ਸੌਂਦਾ, ਚਾਹੇ ਮੈਂ ਸਾਈਡ ਪਰਨੇ ਸੌਣਾ ਹੋਵੇ ਜਾਂ ਸਿੱਧਾ ਸੌਣਾ ਹੋਵੇ। ਮੈਂ 2 ਸਰਾਣੇ ਹੁੰਦੇ ਮੇਰੇ ਕੋਲ। ਮੈਂ ਇੱਕ ਸਰਾਣਾ ਜਿੱਥੇ ਕਿਤੇ ਮੈਨੂੰ ਹੋਟਲ 'ਚ ਮਿਲ ਜੇ ਮੈਂ ਫਿਰ ਮੰਗ ਕੇ ਲੈਣਾ ਦੂਜਾ ਸਰਾਣਾ, ਜਾਂ ਜੇ ਬਾਹਲਾ ਸਰਾਣਾ ਪਤਲਾ ਹੋਵੇ, ਨਰਮ ਜਿਹਾ ਹੋਵੇ, ਮੈਨੂੰ ਨੀਂਦ ਨਹੀਂ ਆਉਂਦੀ। ਸੋ ਕਾਫੀ ਫਰਮ ਜਿਹੇ ਸਰਾਣੇ ਜਿਹੜੇ ਬਾਹਲੇ ਨਰਮ ਜਿਹੇ ਨਾ ਹੋਣ। ਇੱਕ ਸਰਾਣਾ ਮੋਢਿਆਂ ਥੱਲੇ ਅਤੇ ਇੱਕ ਗਰਦਨ ਥੱਲੇ। ਇਹ ਸਰਾਣਾ ਮੈਨੂੰ ਅੱਛਾ ਲੱਗਿਆ। ਕੁਛ ਲੋਕ ਜਿਹੜੇ ਨੇ ਸਰਾਣਾ ਲੈਂਦੇ ਹੀ ਨਹੀਂ ਹੈ, ਉਹ ਵੀ ਸਾਇੰਟੀਫਿਕ ਗੱਲ ਮੈਨੂੰ ਅੱਛੀ ਨਹੀਂ ਲੱਗੀ। ਕਿਉਂਕਿ ਸਿੱਧੇ ਤੁਸੀਂ ਸੌਂਗੇ ਫਿਰ ਤਾਂ ਤੁਹਾਡਾ ਸਰ ਜੇਗਾ ਸਰਾਣੇ 'ਤੇ ਬਣਾ। ਜੇ ਤੁਸੀਂ ਸਾਈਡ ਲੈਣੀ ਫਿਰ ਤੁਹਾਡੇ ਮੋਢੇ ਅਤੇ ਗਰਦਨ ਦੇ ਜਿਹੜਾ 6 ਇੰਚ ਦਾ ਗੈਪ ਹੈ ਉਹ ਕਿਵੇਂ ਪੂਰਾ ਹੋਊਗਾ? ਫਿਰ ਤੁਹਾਡੀ ਗਰਦਨ ਮੁੱਝੇਗੀ, ਐਂ ਕਰਕੇ ਗਰਦਨ ਮੁੱਝੇਗੀ। ਉਹ ਠੀਕ ਨਹੀਂ, ਬਿਲਕੁਲ ਹੀ ਗਰਦਨ ਨਹੀਂ ਮਿਟਣੀ ਚਾਹੀਦੀ। ਸਰਾਣਾ ਤੁਹਾਨੂੰ ਲੈਣਾ ਹੀ ਪਏਗਾ। ਸੋ ਸਰਾਣਾ ਜਿਹੜਾ ਹੈ ਤੁਹਾਨੂੰ ਇਸ ਹਿਸਾਬ ਨਾਲ ਲੈਣਾ ਪੈਂਦਾ ਹੈ ਕਿ ਤੁਹਾਡੇ ਸੌਣ ਦੀ ਹੈਬਿਟ ਕਿੱਦਾਂ ਦੀ ਹੈ। ਕੀ ਤੁਸੀਂ ਸਿੱਧੇ ਸੌਣ ਦੇ ਆਦੀ ਹੋ ਕਿ ਟੇਢੇ ਸੌਣ ਦੇ ਆਦੀ ਹੋ? ਜੇ ਤੁਸੀਂ ਟੇਢੇ ਸੌਣ ਦੇ ਆਦਤਾਂ ਤਾਂ ਤੁਹਾਨੂੰ ਸਰਾਣਾ ਲੈਣਾ ਹੀ ਪਏਗਾ। ਜੇ ਤੁਸੀਂ ਸਰਾਣਾ ਨਹੀਂ ਲਾਓਗੇ ਫਿਰ ਉਹ ਆਟੋਮੈਟਿਕਲੀ ਬਾਂਹ ਚਲੀ ਜਾਂਦੀ ਥੱਲੇ, ਅਤੇ ਬਾਂਹ ਕੋਈ ਬਹੁਤੀ ਕੰਫਰਟੇਬਲ ਚੀਜ਼ ਨਹੀਂ ਹੈ। ਫਿਰ ਬਾਂਹ ਸੌਂ ਜਾਏਗੀ ਬਾਂਹ। ਹਾਂ, ਅਤੇ ਹੁਣ ਤੁਸੀਂ ਦੇਖੋ ਪੁਰਾਣੇ ਤੁਸੀਂ ਸਾਰਾ ਫੋਕ ਕਲਚਰ ਦੇਖ ਲਓ, ਗੀਤ ਦੇਖ ਲਓ। ਉਹ ਵੀ ਪੱਟ ਦਾ ਸਰਾਣਾ ਬਣਾਇਆ ਅਤੇ ਯਾਰ ਦੇ ਪੱਟਾਂ 'ਤੇ ਸਿਰ ਰੱਖ ਕੇ ਸੋ ਗਏ। ਜਦੋਂ ਆਪਾਂ ਪਿਆਰ 'ਚ ਕਿਸੇ ਦੇ ਸੌਂਦੇ ਹਾਂ ਤਾਂ ਵੀ ਕਿਸੇ ਨਾ ਕਿਸੇ ਤਰੀਕੇ ਗੋਦੀ ਸਿਰ। ਤਾਂ ਉਹ ਕਿਤੇ ਨਾ ਕਿਤੇ ਉਹ ਸਰਾਣੇ ਦਾ ਮਤਲਬ ਕਲਚਰ ਹੈਗਾ। ਤਾਂ ਉਹ ਐਵੇਂ ਨਹੀਂ ਹੈ ਬਿਨਾਂ ਮਤਲਬ ਦੇ। ਉਹਦਾ ਮਤਲਬ ਹੈ ਕਿ ਸਰਾਣਾ ਜਿਹੜਾ ਉਹ ਹਿਊਮਨ ਬਾਡੀ ਦੇ ਹਿਸਾਬ ਨਾਲ ਸਰਾਣਾ ਇੱਕ ਜ਼ਰੂਰੀ ਚੀਜ਼ ਹੈ। ਗੋਬਿੰਦ ਸਿੰਘ ਜੀ ਦਾ ਵੀ ਜਿਹੜਾ ਉਹ ਮੇਰੇ ਖਿਆਲ ਟਿੰਡ ਜੀ ਸੀਗੀ ਜਿਹੜੀ ਉਹ ਮਿੱਟੀ ਦੀ, ਉਹ ਸਰਾਣਾ ਲਾ ਕੇ। ਹਾਂ, ਉਹਨੂੰ ਕੁਛ ਨਾਮ ਹੀ ਵਰਤਿਆ ਗੀਤਾ, ਉਹਦੇ 'ਚ ਆਇਆ ਵੀ ਹੈ। ਕੁਛ ਕਵੀਆਂ ਨੇ ਵੀ ਉਹਦਾ ਜ਼ਿਕਰ ਕੀਤਾ। ਸੋ ਉਹ ਜਿਹੜਾ ਸਰਾਣਾ ਜਿਹੜਾ ਹੈਗਾ ਇਹ ਸਾਡੇ ਸੱਭਿਆਚਾਰ ਦਾ ਪਾਰਟ ਰਿਹਾ, ਅਤੇ ਉਹ ਰਾਈਟਲੀ ਸੋ। ਕਿਉਂਕਿ ਸਰਾਣਾ ਮੋਸਟ ਆਫ ਦੇ ਲੋਕਾਂ ਨੂੰ ਸਰਾਣੇ ਤੋਂ ਬਿਨਾਂ ਨੀਂਦ ਨਹੀਂ ਆਉਂਦੀ ਵਧੀਆ। ਅੱਜ ਦੇ ਜਿਹੜੇ ਸਾਡੇ ਡਾਕਟਰ ਨੇ ਇਹਨਾਂ ਨੇ ਯੂਨੀਫਾਰਮ ਸਭ ਲਈ ਬਣਾਇਆ, ਸਰਾਣੇ ਨਹੀਂ ਲੈਣਾ। ਹਾਰਡ ਬੈੱਡ ਅਤੇ ਸਰਾਣਾ 2 ਚੀਜ਼ਾਂ ਯੂਨੀਫਾਰਮ ਬਣਾ ਲਈਆਂ। ਨਾ ਹਾਰਡ ਬੈੱਡ ਸਾਰਿਆਂ ਨੂੰ ਸੂਟ ਕਰਦਾ, ਨਾ ਸਰਾਣਾ ਸਭ ਨੂੰ ਸੂਟ ਕਰਦਾ। ਹਾਰਡ ਬੈੱਡ 'ਚ ਵੀ ਪੋਜੀਸ਼ਨ ਅਨਨੈਚੁਰਲ ਹੈ ਤੁਹਾਡੀ, ਅਤੇ ਸਰਾਣੇ ਤੋਂ ਬਣਾ ਪੋਜੀਸ਼ਨ ਤੁਹਾਡੀ ਅਨਨੈਚੁਰਲ ਹੈ। ਜਿਹੜੀ ਸਾਡੀ ਨੈਚੁਰਲ ਪੋਜੀਸ਼ਨ ਸੀਗੀ ਦੈਟ ਵਾਜ਼ ਝੂਲਾ ਪੋਜੀਸ਼ਨ, ਸੀ ਸ਼ੇਪ। ਤੁਸੀਂ ਉਹ ਦੇਖੋ, ਤੁਹਾਡੇ ਕੋਲ ਸਰਾਣਾ ਨਾ ਵੀ ਹੋਵੇ ਤਾਂ ਵੀ ਉਹ ਸਰਾਣਾ ਆਟੋਮੈਟਿਕ ਬਣ ਜਾਂਦਾ। ਹਾਂ, ਤੁਸੀਂ ਇਸ ਕਰਕੇ ਜਿਹੜੀ ਹਾਰਡ ਬੈੱਡ ਵੀ ਜਿਹੜੀ ਬਣਾਈ ਗਈ ਇਹ ਬਿਲਕੁਲ ਜਿਹੜਾ ਮੈਨੂੰ ਯਾਦ ਹੈ ਕਿ ਸਭ ਤੋਂ ਅਸੀਂ ਕੰਫਰਟੇਬਲ ਮੰਨਦੇ ਹੁੰਦੇ ਸੀ ਸੂਤ ਦੇ ਪਲੰਗ ਨੂੰ, ਦੇ ਨਵਾਰੀ ਪਲੰਗ ਨੂੰ। ਨਵਾਰੀ ਪਲੰਗ ਦਾ ਆਪਣੇ ਲਿਟਰੇਚਰ 'ਚ ਵੀ ਬਹੁਤ ਜ਼ਿਕਰ ਆਉਂਦਾ। ਨਵਾਰੀ ਪਲੰਗ ਦਾਜ 'ਚ ਜ਼ਰੂਰ ਦਿੰਦੇ ਸੀ। ਮਤਲਬ ਹਰ ਕੁੜੀ ਦੇ ਜਿਹੜੇ ਪੇਰੈਂਟਸ ਕੁਛ ਅੱਛੇ ਸੀਗੇ ਖਾਂਦੇ ਪੀਂਦੇ, ਤਾਂ ਉਹ ਨਵਾਰੀ ਪਲੰਗ ਜਾਣਾ ਹੁੰਦਾ ਸੀ। ਮੈਨੂੰ ਯਾਦ ਹੈ ਕਿ ਮੇਰੀ ਮਾਤਾ ਦੇ ਵਿਆਹ ਦਾ ਨਵਾਰੀ ਪਲੰਗ ਹਾਲੇ ਤੱਕ ਵੀ ਉਹ ਕਿਸੇ ਨਾ ਕਿਸੇ ਸ਼ਕਲ 'ਚ ਪਿਆ। ਮੇਰੇ ਘਰ ਜਿਹੜੇ ਮੇਰੇ ਮਦਰ ਦੇ ਜਿਹੜੇ ਦਾਜ ਦਾ ਜਿਹੜਾ ਪਲੰਗ ਸੀਗਾ ਉਹ ਨਵਾਰ ਦਾ ਬਣਿਆ ਹੋਇਆ ਸੀ, ਸੂਤ ਦੀ ਨਵਾਰ ਸੀਗੀ, ਅਤੇ ਪਲੰਗ ਜਿਹੜਾ ਲੱਕੜ ਦਾ ਸੀ ਸਾਰਾ, ਉਹ ਬੜਾ ਕੰਫਰਟੇਬਲ ਸੀ। ਔਰ ਐਡੇ ਮੋਟੇ ਪਾਵੇ ਹੁੰਦੇ ਸੀ, ਬੜਾ ਭਾਰੀ ਹੁੰਦਾ ਸੀਗਾ। ਤਾਂ ਉਹ ਜਿਹੜਾ ਸੀਗਾ ਨਵਾਰੀ ਪਲੰਗ। ਉਸ ਤੋਂ ਬਾਅਦ ਫਿਰ ਸੂਤ ਦੀ ਮੰਜੀ ਸੀ, ਸੂਤਰ ਦੀ ਮੰਜੀ ਬਣਾਉਂਦੇ ਹੁੰਦੇ ਸੀਗੇ। ਫਿਰ ਅੱਗੇ ਸਣ ਆ ਗਈ। ਉਸ ਤੋਂ ਬਾਅਦ ਸਣ ਵੀ ਜਿਹੜੇ ਸਣ ਦਾ ਮੰਜਾ ਬਣਾਉਂਦੇ ਹੁੰਦੇ ਸੀਗੇ। ਫਿਰ ਅਤੇ ਸਭ ਤੋਂ ਜ਼ਿਆਦਾ ਸੀਗਾ ਵਾਣ ਦਾ ਮੰਜਾ, ਜਿਹੜਾ ਆਮ ਸੀ ਚੱਕ ਚਕਾਈਆ ਉਹਦਾ। ਉਹ ਕਿਤੇ ਭਿੱਜ ਵੀ ਜਾਏ, ਮਾੜਾ ਮੋਟਾ ਝੱਲ ਜਾਂਦਾ ਸੀ ਊਚ ਨੀਚ। ਤਾਂ ਉਹ ਜਿਹੜੇ ਸਾਰੇ ਮੰਜੇ ਸੀ ਜਿਹੜੇ ਸੀ ਸ਼ੇਪ ਪੋਜੀਸ਼ਨ ਸੀਗੇ। ਝੂਲਾ ਤੁਹਾਡਾ ਸੀ ਸ਼ੇਪ ਹੈ। ਛੋਟੇ ਬੱਚੇ ਨੂੰ ਜਿਹੜੀ ਉਹ ਦਿਖਾਉਂਦੇ ਸੀ ਸੀ ਸ਼ੇਪ 'ਚ ਪਾਉਂਦੇ ਸੀਗੇ। ਮਾਂ ਦੇ ਪੇਟ 'ਚ ਬੱਚਾ ਸੀ ਸ਼ੇਪ 'ਚ ਹੁੰਦਾ। ਤਾਂ ਸੀ ਸ਼ੇਪ ਜਿਹੜੀ ਹੈ ਉਹ ਨੈਚੁਰਲ ਬਾਡੀ ਦੀ ਰੈਸਟਿੰਗ ਪੋਜੀਸ਼ਨ ਹੈ। ਰੈਸਟਿੰਗ ਪੋਜੀਸ਼ਨ ਜਿਹੜੀ ਉਹ ਸੀ ਸ਼ੇਪ ਹੈ। ਅਤੇ ਸਰਾਣਾ ਜਿਹੜਾ ਉਹ ਨੈਚੁਰਲ ਤੁਹਾਡਾ ਜਿਹੜਾ ਥੋੜ੍ਹਾ ਜਿਹਾ ਸਰਾਣਾ 6 ਇੰਚੀ ਦਾ, 4 ਤੋਂ 5-6 ਇੰਚੀ ਦਾ ਸਰਾਣਾ ਚਾਹੀਦਾ। ਅਤੇ ਜਿਨ੍ਹਾਂ ਲੋਕਾਂ ਨੂੰ 2 ਸਰਾਣੇ ਲੈਣ ਦੀ ਆਦਤ ਹੈ, ਉਹ ਇੱਕ ਮੋਢਿਆਂ ਥੱਲੇ ਅਤੇ ਇੱਕ ਥੋੜ੍ਹਾ ਜਿਹਾ ਮੋਢਿਆਂ ਵਾਲਾ ਸਰਾਣਾ ਥੋੜ੍ਹਾ ਜਿਹਾ ਹਲਕਾ ਜਿਹਾ ਉੱਚਾ, ਅਤੇ ਸਿਰ ਵਾਲਾ ਥੋੜ੍ਹਾ ਜਿਹਾ ਉਸ ਤੋਂ ਘੱਟ। ਇਹ ਬਹੁਤ ਕੰਫਰਟੇਬਲ ਪੋਜੀਸ਼ਨ ਹੈ। ਸਰਵਾਈਕਲ ਵੀ ਰੋਕਦਾ ਹੈ। ਸਰਵਾਈਕਲ 'ਚ ਆਪਾਂ ਸਾਈਡ ਟਰੈਕ ਹੋ ਜਾਏਗੀ ਗੱਲ।
ਸਰਵਾਈਕਲ ਜਿਹੜੀ ਆ, ਸਰਵਾਈਕਲ ਬੇਸਿਕਲੀ ਨੈਕ ਦੀ ਵੀਕਨੈਸ ਦੀ ਪ੍ਰੋਬਲਮ ਹੈ, ਉਹ ਸਿਰਹਾਣੇ ਦੀ ਪ੍ਰੋਬਲਮ ਨਹੀਂ ਹੈ। ਸਿਰਹਾਣਾ ਤਾਂ ਇਸ ਕਰਕੇ ਹੈ ਕਿ ਤੁਸੀਂ ਗਰਦਨ ਦਾ ਸੱਤਿਆਨਾਸ਼ ਮਾਰ ਲਿਆ, ਹੁਣ ਤੁਸੀਂ ਉਹ ਇੱਕ ਹੈਂਡੀਕੈਪ ਹੋ ਗਏ ਹੋ, ਅਤੇ ਹੁਣ ਤੁਸੀਂ ਉਹਦੇ ਲਈ ਇੱਕ ਜਿਹਨੂੰ ਕਹਿੰਦੇ ਉਹ ਲੱਭ ਰਹੇ ਹੋ ਵੀ ਕੋਈ ਨਾ ਕੋਈ ਸਹਾਰਾ ਗਰਦਨ ਦੀ ਦਰਦ ਤੋਂ ਬਚਣ ਦਾ ਹੋ ਜਾਵੇ। ਉਹਦਾ ਬੈਸਟ ਤਰੀਕਾ ਇਹੀ ਹੈ ਵੀ ਆਪਣੀ ਗਰਦਨ ਨੂੰ ਮਜ਼ਬੂਤ ਕਰੋ। ਸਰਵਾਈਕਲ ਦਾ ਸਿਰਹਾਣਿਆਂ ਸੁਰਹਾਣਿਆਂ ਨਾਲ ਇਲਾਜ ਨਹੀਂ ਹੁੰਦਾ। ਸਿਰਹਾਣਾ ਤਾਂ ਇੱਕ ਆਰਜੀ ਤੌਰ 'ਤੇ ਤੁਹਾਨੂੰ ਰਿਲੀਫ ਦੇ ਸਕਦਾ, ਅਤੇ ਇਸ ਕਰਕੇ ਸਿਰਹਾਣਾ ਜਿਹੜਾ ਹੈਗਾ ਉਹ ਅੱਜ ਕੱਲ੍ਹ ਤਾਂ ਬਹੁਤ ਮਾਡਰਨ ਸਿਰਹਾਣੇ ਆ ਗਏ। ਜੇ ਤੁਸੀਂ ਜਹਾਜ਼ 'ਚ ਬੈਠਣਾ ਤਾਂ ਡਿਫਰੈਂਟ ਹੈ। ਅਤੇ ਉਹ ਤਾਂ ਸੋ ਇਹ ਚਲੋ ਆਪਾਂ ਉਸ ਗੱਲ ਤੋਂ ਬਾਹਰ ਆਈਏ। ਆਪਾਂ ਜਿਹੜੀ ਗੱਲ ਕਰ ਰਹੇ ਸੀ ਸਨੋਰਿੰਗ ਦੀ ਅਤੇ ਇਹਦੀ, ਉਹਦੇ 'ਚ ਆਪਾਂ ਸਿਰਹਾਣੇ ਦਾ ਵੀ ਰੋਲ ਕਿਤੇ ਨਾ ਕਿਤੇ ਹੈ ਉਹਦੇ 'ਚ। ਤਾਂ ਇਹ ਹੋ ਗਿਆ। ਤਾਂ ਆਪਣਾ ਸੀ ਪੈਪ ਦੀ ਗੱਲ ਕਰ ਰਹੇ ਸੀ ਆਪਾਂ ਕਿ ਜਿਹੜੇ ਇਹਦੇ 'ਚ ਰਵਾਇਤੀ ਡਾਕਟਰ ਕੀ ਕਰਦੇ ਆ, ਬੱਚਿਆਂ ਦੇ ਅੰਦਰ ਜਾ ਕੇ ਸਰਜਰੀ ਕਰਨ ਦੀ ਕੋਸ਼ਿਸ਼ ਕਰਦੇ ਆ, ਟੌਂਸਲ ਦੀ ਜਾਂ ਐਡੀਨੋਇਡਸ ਦੀ, ਜਾਂ ਜਿਨ੍ਹਾਂ ਲੋਕਾਂ ਦਾ ਨੱਕ ਬੰਦ ਰਹਿਣ ਲੱਗ ਜਾਂਦੇ ਆ, ਉਹਨਾਂ ਨੂੰ ਕਹਿ ਦਿੰਦੇ ਤੇਰੀ ਨੱਕ ਦੀ ਹੱਡੀ ਵਿੰਗੀ ਆ, ਹੁਣ ਤੂੰ ਨੱਕ ਦੀ ਹੱਡੀ ਸਿੱਧੀ ਕਰਾ, ਕਿਸੇ ਨੂੰ ਕਹਿ ਦਿੰਦੇ ਆ ਤੇਰੇ। ਤਾਂ ਇਹ ਰਵਾਇਤੀ ਇਲਾਜ ਨੇ ਜਿਨ੍ਹਾਂ ਦੀ ਮਤਲਬ ਜ਼ਰੂਰਤ ਨਹੀਂ ਹੁੰਦੀ, ਜਿਹਨੂੰ ਕਹਿੰਦੇ ਇਹ ਤਾਂ ਬੰਦੂਕ ਨਾਲ ਮੱਖੀ ਮਾਰਨ ਵਾਲਾ ਕੰਮ ਹੈ, ਕਿਉਂਕਿ ਤੁਸੀਂ ਇਹੋ ਜਿਹੀਆਂ ਗੱਲਾਂ ਦਾ ਇਲਾਜ ਬਹੁਤ ਸੌਖੇ ਤਰੀਕੇ ਨਾਲ ਕਰ ਸਕਦੇ ਹੋ। ਅਤੇ ਜਿਹੜੀ ਚੀਜ਼ ਗਲੇਲ ਨਾਲ ਸ਼ਿਕਾਰ ਹੋ ਸਕਦਾ, ਉਹ ਤੁਸੀਂ ਬੰਦੂਕ ਨਾਲ ਨਹੀਂ ਕਰਨਾ ਚਾਹੀਦਾ। ਤਾਂ ਉਹ ਜਿਹੜੇ ਇੱਦਾਂ ਦੇ ਨਹੀਂ, ਨਾ ਟੌਂਸਲ ਦਾ ਆਪਰੇਸ਼ਨ ਕਰਨ ਦੀ ਕੋਈ ਲੋੜ ਹੁੰਦੀ ਹੈ, ਨਾ ਐਡੀਨੋਇਡਸ ਦਾ ਆਪਰੇਸ਼ਨ ਕਰਨ ਦੀ ਲੋੜ ਹੈ, ਨਾ ਕੋਈ DNS ਦਾ ਆਪਰੇਸ਼ਨ ਕਰਨ ਦੀ ਲੋੜ ਹੈ। ਨੱਕ ਦੀ ਹੱਡੀ ਸਭ ਦੀ ਮਾੜੀ ਮੋਟੀ ਵਿੰਗੀ ਹੁੰਦੀ ਹੈ। ਕੋਈ ਨੇਜ਼ਲ ਡ੍ਰੌਪਸ ਵੀ ਚੱਲਦੇ? ਹਾਂ ਬਿਲਕੁਲ, ਨੇਜ਼ਲ ਡ੍ਰੌਪਸ ਸਭ ਤੋਂ ਵਧੀਆ ਜਿਹੜੀ ਹੈਗੀ ਆ, ਜਿਹੜੀ ਹੈਗੇ ਨੇ ਕਿ ਤੁਸੀਂ ਆਪਣਾ ENT ਸਭ ਤੋਂ ਇੱਕ ਗੱਲ ਜਿਹੜੀ ਇੱਥੇ ਘਰਾੜਿਆਂ ਦੇ ਸੰਬੰਧ 'ਚ ਮੈਂ ਸਾਰਿਆਂ ਨੂੰ ਦੋਸਤਾਂ ਨੂੰ ਦੱਸਦਾ ਕਿ ਆਪਣਾ ENT ਸਾਫ਼ ਸੁਥਰਾ ਰੱਖਣਾ ਬੇਹੱਦ ਜ਼ਰੂਰੀ ਹੁੰਦਾ, ਕਿ ਸਾਡਾ ਗਲਾ ਅਤੇ ਨੱਕ ਜਿਹੜੇ ਨੇ ਇਹ ਬਾਹਰ ਨਾਲ ਜੁੜੇ ਹੋਏ ਆ। ਫੂਡ ਵੀ ਇੱਥੋਂ ਜਾਣਾ ਹੈ, ਹਵਾ ਵੀ ਇੱਥੋਂ ਜਾਣੀ ਹੈ, ਠੀਕ ਹੈ। ਕੁਛ ਕੰਨੋਂ ਸੁਣਨਾ ਵੀ ਇੱਧਰੋਂ, ਉਹ ਵੀ ਕਿਸੇ ਨਾ ਕਿਸੇ ਤਰੀਕੇ ਅੰਦਰ ਨਾਲ ਕਮਿਊਨੀਕੇਟ ਕਰਦਾ। ਤਾਂ ਉਹ ਜਿਹੜਾ ਅੱਛਾ ਈਵਨ ਉੱਪਰ ਨੱਕ ਦਾ ਸਿੱਧਾ ਕਨੈਕਸ਼ਨ ਬ੍ਰੇਨ ਨਾਲ ਹੈ। ਜੇ ਤੁਸੀਂ ਮਾੜੀ ਮੋਟੀ ਇਨਫੈਕਸ਼ਨ ਹੋ ਗਈ ਤਾਂ ਸਿੱਧਾ ਬ੍ਰੇਨ 'ਚ ਜਾਏਗੀ। ਤਾਂ ਜ਼ਰੂਰੀ ਹੈ ਕਿ ਸਾਨੂੰ ਕੋਈ ਬਿਮਾਰੀ ਹੋਵੇ ਨਾ ਹੋਵੇ, ਸਾਨੂੰ ਕੋਈ ਤਕਲੀਫ ਹੋਵੇ ਨਾ ਹੋਵੇ, ਵੀ ਸ਼ੁੱਡ ਇਨਸ਼ੋਰ ਕਿ ਸਾਡਾ ਜਿਹੜਾ ENT ਹੈ ਨੀਟ ਐਂਡ ਕਲੀਨ ਰਹੇ। ਇਹ 'ਚ ਕੋਈ ਜਮਾਵੜਾ ਨਹੀਂ ਹੋਣਾ ਚਾਹੀਦਾ, ਕੋਈ ਮਿਊਕਸ ਨਹੀਂ ਜੰਮਣਾ ਚਾਹੀਦਾ, ਕੋਈ ਸੀਂਟ ਨਹੀਂ ਜੰਮਣਾ ਚਾਹੀਦਾ, ਕੋਈ ਨੱਕ ਨਹੀਂ ਬੰਦ ਹੋਣਾ ਚਾਹੀਦਾ, ਕੋਈ ਗਲਾ ਗਲੇ 'ਚ ਰੇਸ਼ਾ ਨਹੀਂ ਗਿਰਨਾ ਚਾਹੀਦਾ। ਇਹ ਇਨਸ਼ੋਰ ਕਰਨਾ ਇੱਕ ਹੈਲਥ ਦੀ ਬੇਸਿਕ ਗੱਲ ਹੈ ਕਿ ਜੇ ਤੁਹਾਡਾ ENT ਸਾਫ਼ ਹੈ, ਤੁਹਾਡਾ ਗਲਾ ਸਾਫ਼, ਤਾਂ ENT ਦਾ ਜਿਹੜਾ ਮੁੱਖ ਸਾਫ਼ ਨਾ ਰਹਿਣ ਦਾ ਕਾਰਨ ਹੈ, ਇੱਕ ਤਾਂ ਪੋਲਿਊਸ਼ਨ ਹੈ, ਚਲੋ ਉਹ ਤਾਂ ਹੈ ਹੀ ਹੈ, ਲੇਕਿਨ ਦੂਜਾ ਕਾਰਨ ਹੈ ਕਿ ਸਾਇਨਸਿਸ ਜਿਹੜੇ ਸਾਡੇ ਆਲੇ ਦੁਆਲੇ ਸਾਇਨਸਿਸ ਨੇ ਨੱਕ ਦੇ ਆਲੇ ਦੁਆਲੇ, ਉਹ ਸਾਇਨਸਿਸ ਦੇ ਅੰਦਰ ਜੋ ਸਾਇਨਸ ਦੀ ਪੋਜੀਸ਼ਨ ਇੱਦਾਂ ਦੀ ਹੈ ਕਿ ਉਹ ਸਾਇਨਸਿਸ ਰੋਜ਼ ਡਰੇਨ ਨਹੀਂ ਹੁੰਦੇ ਆਪਣੇ ਆਪ, ਉਹਦੇ ਅੰਦਰ ਫਿਰ ਜੰਮਣਾ ਸ਼ੁਰੂ ਹੋ ਜਾਂਦਾ, ਕੁਛ ਨਾ ਕੁਛ ਜਿਹੜਾ ਜਾਏਗਾ ਜੰਮ ਜਾਏਗਾ, ਜੰਮੇਗਾ ਤਾਂ ਉੱਥੇ ਫਿਰ ਇਨਫੈਕਸ਼ਨ ਹੋ ਜਾਏਗੀ, ਇਨਫੈਕਸ਼ਨ ਹੋਏਗੀ ਤਾਂ ਉਹ ਗਲ 'ਚ ਫਿਰ ਪੋਸਟ ਨੇਜ਼ਲ ਡ੍ਰਿਪ ਕਹਿੰਦੇ ਨੂੰ ਰੇਸ਼ਾ ਜਿਹਾ ਗਿਰਦਾ ਰਹਿੰਦਾ। ਉਹਨੂੰ ਆਪਾਂ ਟਰੀਟ ਕਰਨ ਦੀ ਅੱਗੇ ਗੱਲ ਕਿਤੇ ਵੱਖਰੀ ਉਹਦੇ 'ਚ ਕਰ ਲਾਂਗੇ, ਲੇਕਿਨ ਜਿਹੜੇ ਇਹਦੇ 'ਚ ਸਾਫ਼ ਰੱਖਣਾ ਬੇਹੱਦ ਜ਼ਰੂਰੀ ਹੈ। ਉਹ 'ਚ ਨੇਜ਼ਲ ਡ੍ਰੌਪਸ ਪਾਓ, ਗਰਾਰੇ ਕਰੋ। ਆਪਾਂ ਪਹਿਲਾਂ ਵੀ ਹੋਰ ਕੰਟੈਕਸਟ ਵੀ ਗੱਲ ਕਰ ਚੁੱਕੇ ਹਾਂ। ਉਹਦੇ 'ਚ ਹਲਦੀ ਨਮਕ ਦੇ ਗਰਾਰੇ ਹੋ ਗਏ, ਸੁੰਡ ਲੈਣਾ ਹੀ ਅਸੀਂ ਦੱਸਦੇ ਹਾਂ, ਸੁੰਡ ਦੀ ਮਾੜੀ ਚੁੰਡੀ ਕਣਕ ਦੇ ਦਾਣੇ ਜੀ ਚੁੰਡੀ ਨੱਕ 'ਚੋਂ ਖਿੱਚ ਲਓ, ਸੁੰਡ ਸਾਫ਼ ਕਰ ਦਿੰਦੀ ਸਾਰਾ ਕੁਛ। ਸੁੰਡ ਕੱਪੜ ਛਾਣ ਕੀਤੀ ਸੁੰਡ ਜੇ ਨੱਕ ਨਸਵਾਰ ਵਾਂਗੂ ਲੈ ਲਓ ਨਾ, ਤਾਂ ਇਹ ਫਿਰ ਥੋੜ੍ਹੀ ਜੀਭ 'ਤੇ ਰੱਖ ਲਓ, ਥੋੜ੍ਹੀ ਜਿਹੀ ਜੀਭ 'ਤੇ ਰੱਖ ਲਓ, ਚੌਥਾ ਹਿੱਸਾ ਚਮਚ ਦਾ ਅਤੇ ਕਣਕ ਦੇ ਦਾਣੇ ਜਿਹੀ ਦੋਨੋਂ ਨੱਕ 'ਚੋਂ ਖਿੱਚ ਲਓ, ਤਾਂ ਥੋੜ੍ਹਾ ENT ਸਿਸਟਮ ਉਹ ਸਾਫ਼ ਕਰ ਦਿੰਦੀ ਹੈ। ਫਿਰ ਭਾਫ਼ ਜਿਹੜੀ ਹੈ ਬਹੁਤ ਵੰਡਰਫੁਲ ਚੀਜ਼ ਹੈ। ਭਾਫ਼ ਦੇ ਡੱਬੇ ਜਾ ਕੇ ਲਾ ਗਏ ਹੋਏ ਆ, ਤਾਂ ਭਾਫ਼ ਜਦੋਂ ਵੀ ਤੁਹਾਨੂੰ ਲੱਗੇ ਕਿ ਮੇਰਾ ENT ਸਿਸਟਮ ਸਾਫ਼ ਨਹੀਂ ਆ, 5 7 10 ਦਿਨ ਡੇਲੀ ਸ਼ਾਮ ਨੂੰ ਸੌਣ ਲੱਗਿਆ ਭਾਫ਼ ਲੈ ਲਓ, ਤਾਂ ਇਹਦੇ ਨਾਲ ਕੀ ਹੁੰਦਾ ਕਿ ਤੁਹਾਡਾ ENT ਸਿਸਟਮ ਸਾਫ਼ ਹੋ ਜਾਂਦਾ। ਯੋਗਾ ਕੋਲ ਇਸ ਤੋਂ ਜੇ ਜ਼ਿਆਦਾ ਤੁਸੀਂ ਉਲਝੇ ਹੋਏ ਤਾਂ ਯੋਗਾ ਕੋਲੇ ਦੀ ਨੇਤੀ ਵੀ ਹੈਗੀ ਇੱਕ ਸੋਲਿਊਸ਼ਨ, ਜਲ ਨੇਤੀ ਅਤੇ ਰਬੜ ਨੇਤੀ, ਉਹ ਫਿਰ ਸਿੱਖਣੀ ਪੈਂਦੀ ਥੋੜ੍ਹੀ ਜਿਹੀ, ਉਹ ਬੜੀ ਵੰਡਰਫੁਲ ਹੈ, ਬੜੀ ਵੰਡਰਫੁਲ ਹੈ ਜਿਹੜੀ ਉਹ ਜੇ ਜ਼ਿਆਦਾ ਸਮੱਸਿਆ ਹੋਵੇ ਤਾਂ ਵੀ ਉਹ ਠੀਕ ਕਰ ਦਿੰਦੀ ਹੈ। ਤਾਂ ਨੇਤੀ ਜਿਹੜੀ ਹੈ ਇਹ ਵੀ ਕੀਤੀ ਜਾ ਸਕਦੀ ਹੈ। ਤਾਂ ਪਰਪਜ਼ ਕੀ ਹੈ ਕਿ ਆਪਣਾ ਨੱਕ ਤੁਹਾਡਾ ਬਿਲਕੁਲ ਸਾਫ਼ ਸੁਥਰਾ ਰਹਿਣਾ ਚਾਹੀਦਾ, ਬੰਦ ਨਹੀਂ ਹੋਣਾ ਚਾਹੀਦਾ ਕਦੇ ਵੀ ਹੈ, ਅਤੇ ਗਲੇ 'ਚ ਤੁਹਾਡੇ ਕਦੇ ਵੀ ਪਿੱਛੇ ਰੇਸ਼ਾ ਨਹੀਂ ਗਿਰਨਾ ਚਾਹੀਦਾ, ਤੁਹਾਡੇ ਸਾਇਨਸਿਸ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਆ। ਉਹਦੇ ਵਾਸਤੇ ਇਹੋ ਜਿਹੇ ਬੰਦਿਆਂ ਦੀ ਸਨੋਰਿੰਗ ਫਿਰ ਜਿਹੜੀ ਆ ਉਹ ਸਮੱਸਿਆ ਜਿਹੜੀ ਹੈ ਬਹੁਤ ਘੱਟ ਜਾਏਗੀ ਜਾਂ ਨਹੀਂ ਹੋਏਗੀ। ਅੱਗੇ ਆ ਜਾਈਏ ਆਪਾਂ ਜਿਹੜਾ ਕਿ ਜਿਹੜੇ ਆ ਪੱਠੇ ਨੇ ਜੀਭ ਦੇ ਅਤੇ ਗਲੇ ਦੇ, ਇਹ ਲੂਜ਼ ਨੇ ਅਤੇ ਸਾਡੀ ਜੀਭ ਪਿੱਛੇ ਨੂੰ ਗਿਰ ਜਾਂਦੀ ਹੈ। ਹੁਣ ਇਹ ਪੱਠੇ ਕਿਵੇਂ ਮਜ਼ਬੂਤ ਹੋਣਗੇ? ਪੱਠੇ ਮਜ਼ਬੂਤ ਨਹੀਂ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ ਸਾਡੇ, ਤੁਸੀਂ ਦੇਖਿਆ ਹੋਣਾ ਕਿ ਸਾਡੇ ਕਿੱਸੇ ਕਿੱਦਾਂ ਗਾਉਂਦੇ ਹੁੰਦੇ ਸੀ। ਉਹ ਕਹਿੰਦੇ ਲੰਬੀ ਹੇਕ ਲਾ ਕੇ, ਹੇਕ ਜਿਹੜੀ ਲੰਬੀ ਲਾਉਂਦਾ ਸੀ ਉਹ ਸਿੰਗਰ ਦਾ ਬੜਾ ਇੱਜ਼ਤ ਹੁੰਦੀ ਸੀ ਵੀ ਉਸ ਪੁਰਾਣੇ ਸਿੰਗਰ ਦੀ ਹੇਕ ਬੜੀ ਮਸ਼ਹੂਰ ਹੈ। ਜਿਉਂ ਲੰਬੀ ਜੋ ਬੋਲਦੇ ਸੀਗੇ, ਉਹ
ਹੇਕ ਲਾ ਕੇ ਉਹ ਮਿੰਟ 2 ਮਿੰਟ ਲਗਾਤਾਰ ਹੇਕ ਚੱਲੀ ਜਾਂਦੀ ਸੀ। ਉਹ ਹੇਕ ਕੀ ਹੈ? ਬੇਸਿਕਲੀ ਹੇਕ ਤੁਹਾਡੇ ਉਸ ਮਸਲ ਦੀ ਤਾਕਤ ਹੈ। ਉਹਨਾਂ ਮਸਲ ਦੀ ਤਾਕਤ ਹੈ ਕਿ ਹੇਕ ਸ਼ੋਅ ਕਰਦੀ ਹੈ ਕਿ ਤੁਹਾਡੇ ਮਸਲ 'ਚ ਜਾਨ ਹੈ। ਤਾਂ ਕਿੱਦਾਂ ਆਏਗੀ ਜਾਨ? ਉਹ ਲਾਊਡ ਸਿੰਗਿੰਗ ਨਾਲ, ਕਿ ਤੁਸੀਂ ਗਾ ਰਹੇ ਹੋ, ਹੇਕ ਲਾ ਕੇ ਗਾ ਰਹੇ ਹੋ, ਹੱਸ ਰਹੇ ਹੋ ਉੱਚੀ ਹਾ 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 ਕਰਕੇ, ਜਿਵੇਂ ਆਪਾਂ ਪੰਜਾਬੀਆਂ ਦਾ ਅਸਾਂ ਮਸ਼ਹੂਰ ਹੈ ਜਿਹੜਾ ਲਾਊਡ ਲਾਫਟਰ ਕਰ ਰਹੇ ਹੋ। ਜਾਂ ਫਿਰ ਜਿਹੜੀ ਹੁਣ ਯੋਗਾ 'ਚ ਆ ਗਈਆਂ ਕੁਛ ਪ੍ਰਕਿਰਿਆਵਾਂ ਆ ਗਈਆਂ ਨੇ ਜਿਹਨੂੰ ਅਸੀਂ ਸਾਊਂਡ ਵਾਲੇ ਪ੍ਰਾਣਾਯਾਮ ਕਹਿੰਦੇ ਹਾਂ। ਉਹ 'ਚ ਉਦਗੀਤ ਪ੍ਰਾਣਾਯਾਮ ਹੈ, ਉਜਈ ਪ੍ਰਾਣਾਯਾਮ ਹੈ, ਭ੍ਰਾਮਰੀ ਪ੍ਰਾਣਾਯਾਮ ਹੈ, ਸਿੰਘ ਕਿਰਿਆ, ਅੱਗੇ ਜੀਭ ਬਾਹਰ ਕੱਢ ਕੇ ਸਿੰਘ ਵਾਂਗੂ ਦਹਾੜਨਾ, ਸਿੰਘ ਕਿਰਿਆ ਹੈ, ਅਨੁਲੋਮ ਵਿਲੋਮ ਹੈ। ਇਹ ਜਿਹੜੀਆਂ ਸਾਰੀਆਂ ਕਿਤੇ ਨਾ ਕਿਤੇ ਜਿਹੜੀਆਂ ਉਹ ਨੇ ਕਿਰਿਆਵਾਂ, ਇਹ ਸਾਰੀਆਂ ਕੀ ਕਰਦੀਆਂ ਨੇ? ਇਹ ਰੀਜਨ ਨੂੰ ਦੇ ਮਸਲ ਨੂੰ ਬਹੁਤ ਸਟਰੋਂਗ ਕਰ ਦਿੰਦੀਆਂ ਨੇ। ਫਿਰ ਆਪਾਂ ਇਹ 'ਚ ਕਰ ਸਕਦੇ ਹਾਂ ਖਿਚੜੀ ਕਿਰਿਆ ਬੜੀ ਪਿਆਰੀ ਖਿਚੜੀ ਕਿਰਿਆ 'ਚ ਕੀ ਕਰੀਦਾ? ਜੀਭ ਤਾਲੂ ਨਾਲ ਲਾ ਕੇ ਪੂਰੀ ਉਹੀ ਕਿਰਿਆ ਕਰਨੀ ਹੈ ਸਾਹ ਲੈਣ ਵਾਲੀ, ਜਿਵੇਂ ਜੀਭ ਉੱਪਰ ਲੱਗ ਜਾਏਗੀ ਤਾਲੂ ਨਾਲ। ਤਾਂ ਉਹਦੇ ਨਾਲ ਕੀ ਹੋਊਗਾ? ਜਿਹੜਾ ਜੀਭ ਦੇ ਪੱਠੇ ਨੇ ਬਹੁਤ ਮਜ਼ਬੂਤ ਹੋ ਜਾਣਗੇ। ਖਿਚੜੀ ਕਿਰਿਆ ਕਹਿੰਦੇ ਉਹਨੂੰ, ਖਿਚੜੀ ਕਿਰਿਆ ਵੀ ਕਹਿੰਦੇ, ਖਿਚੜੀ ਮੁਦਰਾ ਵੀ ਕਹਿੰਦੇ। ਤਾਂ ਯੋਗਾ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਦੇ ਬੜੇ ਸੋਹਣੇ ਹੱਲ ਨੇ। ਤਾਂ ਖਿਚੜੀ ਕਿਰਿਆ ਵੀ ਕਰ ਸਕਦੇ ਹਾਂ। ਤਾਂ ਪਰਪਜ਼ ਕੀ ਹੈ? ਕਿ ਤੁਹਾਡੇ ਥਰੋਟ ਦੇ ਮਸਲ ਜਿਹੜੇ ਨੇ। ਅੱਛਾ, ਉਹਦੇ ਨਾਲ ਫੇਸ ਯੋਗਾ ਇੱਕ ਬੜੀ ਪਿਆਰੀ ਚੀਜ਼ ਹੈ ਜਿਹੜੀ ਅਸੀਂ ਅਕਸਰ ਇਗਨੋਰ ਕਰਦੇ ਹਾਂ, ਕਿ ਫੇਸ ਦੇ ਮਸਲ ਨੂੰ ਵੀ ਸਟਰੋਂਗ ਰੱਖਣਾ। ਅਸੀਂ ਫੇਸ ਦੇ ਮਸਲ ਅਤੇ ਗਰਦਨ ਦੇ ਮਸਲ ਇੱਕੋ ਜਿਹੇ ਨੇ, ਇਕੱਠੇ ਕੰਮ ਕਰਦੇ ਹਾਂ। ਜਦੋਂ ਆਪਾਂ ਪ੍ਰਾਣਾਯਾਮ ਕਰਦੇ ਹਾਂ ਜਾਂ ਗਰਦਨ ਦੀਆਂ ਵਰਜਿਸ਼ਾਂ ਕਰਦੇ ਹਾਂ ਜਾਂ ਜਿਹੜੇ ਸਾਊਂਡ ਵਾਲੇ ਪ੍ਰਾਣਾਯਾਮ ਕਰਦੇ ਹਾਂ, ਤਾਂ ਨਾਲ ਕੀ ਹੁੰਦਾ? ਗਰਦਨ ਦੇ ਪੱਠੇ ਵੀ ਜਿਹੜੇ ਨੇ ਇਹ ਵੀ ਮਜ਼ਬੂਤ ਹੁੰਦੇ ਆ। ਇੱਥੇ ਜਿਹੜਾ ਫਟ ਜਿਹਾ ਜੰਮਣਾ ਸ਼ੁਰੂ ਹੋ ਜਾਂਦਾ, ਢਿਲਕਣਾ ਸ਼ੁਰੂ ਹੋ ਜਾਂਦਾ, ਉਹ ਨਹੀਂ ਹੁੰਦਾ। ਤਾਂ ਉਹ ਵੀ ਬਹੁਤ ਜ਼ਰੂਰੀ ਨੇ। ਫੇਸ ਯੋਗਾ ਕਹਿੰਦੇ ਉਹਨੂੰ। ਫੇਸ ਯੋਗਾ ਦੇ ਅੰਦਰ ਜਿਹੜੀਆਂ ਮੂਵਮੈਂਟਸ ਹੁੰਦੀਆਂ ਨੇ, ਉਹ ਮੂਵਮੈਂਟ ਪਿਛਲੀ ਵਾਰੀ ਵੀ ਦੱਸਿਆ ਸੀ। ਮੂੰਹ ਬੜਾ ਚੌੜਾ ਮੂੰਹ ਖੋਲ੍ਹ ਕੇ ਵੱਡਾ ਖੋਲ੍ਹਣਾ, ਫਿਰ ਮੂੰਹ ਨੂੰ ਸਾਈਡ ਵੱਲ ਘੁਮਾਉਣਾ, ਫਿਰ ਅੱਗੇ ਪਿੱਛੇ। ਤਾਂ ਉਹਦੇ ਨਾਲ ਕੀ ਹੋਊਗਾ? ਸਾਰੇ ਮਸਲ ਸਟਰੋਂਗ ਹੋ ਜਾਣਗੇ। ਤਾਂ ਉਹ ਪਰਪਜ਼ ਕੀ ਹੈ? ਕਿ ਸਾਰੇ ਮਸਲ ਸਟਰੋਂਗ ਕਰਨੇ ਨੇ। ਦੂਜੀ ਟ੍ਰੀਟਮੈਂਟ ਆ ਗਈ ਕਿ ਮੋਟਾਪਾ ਠੀਕ ਕਰਨਾ। ਹਾਂ ਬਿਲਕੁਲ, ਇੰਸੂਲਿਨ ਰੈਜ਼ਿਸਟੈਂਸ ਦਾ ਕੰਮ ਕਰਦੀ। ਉਹ ਤਾਂ ਹਰ ਥਾਂ 'ਤੇ ਕੰਮ ਕਰਦੀ ਹੈ। ਇੰਸੂਲਿਨ ਰੈਜ਼ਿਸਟੈਂਸ ਹੋਏਗੀ ਤਾਂ ਗਲੂਕੋਜ਼ ਜ਼ਿਆਦਾ ਹੋਊਗੀ, ਤਾਂ ਇੰਸੂਲਿਨ ਜ਼ਿਆਦਾ ਹੋਊਗੀ, ਤਾਂ ਫੈਟ ਜੰਮੇਗਾ ਨਾ। ਫੈਟ ਦੇ ਜੰਮਣ ਦਾ ਮੂਲ ਕਾਰਨ ਹੀ ਉਹ ਹੈ। ਵਾਧੂ ਫੈਟ ਦੇ ਜੰਮਣ ਦਾ ਮੂਲ ਕਾਰਨ ਕੀ ਹੈ? ਕਿ ਸਾਡੇ ਖਾਣੇ ਇੱਦਾਂ ਦੇ ਹੋ ਗਏ ਕਿ ਸਾਡੇ ਅੰਦਰ ਗਲੂਕੋਜ਼ ਦੀ ਅਤੇ ਇੰਸੂਲਿਨ ਦੀ ਪੀਕ ਵੱਜਦੀ ਹੈ, ਅਤੇ ਉਹ ਪੀਕ ਵੱਜਣ ਕਰਕੇ ਰੈਜ਼ਿਸਟੈਂਸ ਹੋ ਜਾਂਦੀ ਹੈ। ਅਤੇ ਰੈਜ਼ਿਸਟੈਂਸ ਹੋਣ ਕਰਕੇ ਉਹਦਾ ਸਾਡੀ ਡੋਜ਼ ਜਿਹੜੀ ਇੰਸੂਲਿਨ ਦੀ ਵਧੀ ਜਾਂਦੀ ਹੈ। ਅਤੇ ਇੰਸੂਲਿਨ ਜਿਹੜੀ ਹੈ ਗਰੋਥ ਫੈਕਟਰ ਵੀ ਹੈ, ਅਤੇ ਗਰੋਥ ਫੈਕਟਰ ਹੋਣ ਕਰਕੇ ਉਹ ਫਿਰ ਚਰਬੀ ਜਮਾਈ ਜਾਂਦੀ ਹੈ। ਉਹ ਜਿਹੜੇ ਉਹਨੂੰ ਟਰੀਟ ਕਰਨਾ, ਉਹਦਾ ਸੈਪਰੇਟ ਵੀਡੀਓ ਬਣਾਈ ਵੀ ਹੋਈ ਹੈ। ਫਿਰ ਵੀ ਗੱਲ ਕਰ ਸਕਦੇ ਹਾਂ ਕਿ ਮੋਟਾਪਾ ਕਿੱਦਾਂ ਘਟਾਉਣਾ। ਮੋਟਾਪਾ ਰੱਖਣਾ ਜਿਹੜਾ ਇਹ 50 ਕਿਸਮ ਦੀਆਂ ਬਿਮਾਰੀਆਂ ਨੂੰ ਸੱਦਾ ਦਿੰਦਾ। ਤਾਂ ਮੋਟਾਪਾ ਰੱਖਣਾ ਜਿਹੜਾ ਨਹੀਂ ਹੈ, ਤਾਂ ਇਹਦੇ 'ਚ ਵੀ ਜਿਹੜਾ ਸਨੋਰਿੰਗ ਹੈ ਅਤੇ ਸਲੀਪ ਐਪਨੀ ਹੈ, ਇਹ ਮੋਟੇ ਬੰਦਿਆਂ ਦੀ ਬੇਸਿਕਲੀ ਜ਼ਿਆਦਾ ਮੋਟੇ ਬੰਦੇ ਹੁੰਦੇ, ਮੋਟੇ ਬੰਦਿਆਂ ਦੀ ਬਿਮਾਰੀ ਹੈ। ਤਾਂ ਇਹ ਹੋ ਗਈ ਤੁਹਾਡੀ ਵੱਡੀ ਗੱਲ ਜਿਹੜੀ ਹੈ ਇਲਾਜ ਦੀ। ਅਤੇ ਮੋਟੀ ਗੱਲ ਮੇਰੇ ਖਿਆਲ 'ਚ ਸਾਰੀ ਹੋ ਗਈ। ਕਾੜੇ ਤਾਂ ਚਲੋ ਉਹ ਮੋਟਾਪਾ ਘਟਾਉਣ ਲਈ ਜਾਂ ਉਹਦੇ ਕੰਮ ਕਰਨਗੇ। ਅਤੇ ਪਰ ਜਿਹੜੀ ਮੇਨ ਗੱਲ ਰਹਿ ਗਈ CPAP, ਜਿਹੜੀ ਮੇਨ ਮਹਿੰਗਾ ਇਲਾਜ ਦੱਸਦੇ ਜਿਹੜੇ, ਉਹਨੂੰ ਕਹਿੰਦੇ CPAP, ਕਾਂਸਟੈਂਟ ਪੋਜ਼ੀਟਿਵ ਏਅਰ ਪ੍ਰੈਸ਼ਰ। CPAP ਇੱਕ ਮਸ਼ੀਨ ਡਿਵੈਲਪ ਕੀਤੀ ਇਹਨਾਂ ਨੇ, ਜਿਹਦੀ ਪ੍ਰਾਈਸ ਹੈਗੀ ਹੈ 25,000 ਤੋਂ ਲੈ ਕੇ ਕੋਈ 60-70,000 ਤੱਕ। ਮੋਟਰਾਈਜ਼ਡ ਮਸ਼ੀਨ ਆ ਉਹ। ਆਪਣੇ ਕੋਲੇ ਤੁਸੀਂ ਮੋਟਰ 'ਤੇ ਲਾ ਕੇ ਰੱਖ ਲੈਂਦੇ ਹੋ, ਅਤੇ ਉਹਦੇ ਰਾਹੀਂ ਇੱਕ ਮਾਸਕ ਆਪਣੇ ਮੂੰਹ 'ਤੇ ਲਾ ਲੈਂਦੇ ਹੋ। ਉਹ ਮਾਸਕ ਇੱਦਾਂ ਦੀ ਕਿ ਤੁਹਾਡੇ ਮੂੰਹ ਨੂੰ ਸਾਰੇ ਰੋਕ ਲੈਂਦੀ ਹੈ, ਅਤੇ ਤੁਹਾਡੇ ਮੂੰਹ ਦੇ ਵਿੱਚ ਪੋਜ਼ੀਟਿਵ ਪ੍ਰੈਸ਼ਰ ਨਾਲ ਆਕਸੀਜਨ ਹਵਾ ਜਾਂਦੀ ਹੈ। ਨਹੀਂ, ਖਤਰਨਾਕ ਨਹੀਂ ਹੈ ਕੋਈ ਵੀ ਉਹਦੇ 'ਚ, ਪਰ ਇਨਕਨਵੀਨੀਅੰਟ ਹੈ। ਪਰ ਸਰ ਗੱਲ ਇਹ ਹੈ ਕਿ ਆਪਾਂ ਨੂੰ ਤਾਂ 1 ਮਿੰਟ ਦੇ ਵਿੱਚ 22% ਜਿਹੜੀ ਉਹਦੇ 'ਚੋਂ ਹਵਾ ਚਾਹੀਦੀ ਹੋਏਗੀ ਨਾ, ਏਅਰ ਦੇ ਵਿੱਚੋਂ 22% ਹਵਾ ਚਾਹੀਦੀ ਹੁੰਦੀ ਹੈ ਜੇ ਹਵਾ ਦੇ ਵਿੱਚੋਂ ਆਕਸੀਜਨ। ਪਰ ਇਹਦੇ 'ਚ ਤਾਂ ਆਪਣੇ ਆਕਸੀਜਨ ਜ਼ਿਆਦਾ ਜਾਏਗੀ ਅਤੇ ਅੰਦਰ ਕੰਮ ਖਰਾਬ। ਆਕਸੀਜਨ ਨਹੀਂ ਲਾਉਣੀ, ਹਵਾ ਹੀ ਜਾਣੀ ਹੈ। ਪ੍ਰੈਸ਼ਰ ਬਣਨਾ ਹਵਾ ਦਾ ਹੀ ਹੈ, ਆਕਸੀਜਨ ਦਾ ਨਹੀਂ ਬਣਨਾ। ਆਕਸੀਜਨ ਨਹੀਂ ਲਾਉਣੀ, ਪ੍ਰੈਸ਼ਰ ਹਵਾ ਦਾ ਹੀ ਬਣਨਾ, ਨਾਰਮਲ ਹਵਾ ਦਾ। ਤਾਂ ਉਹ ਮੋਟਰ ਦਾ ਕੀ ਰੋਲ ਹੈ ਕਿ ਮੋਟਰ ਪੋਜ਼ੀਟਿਵ ਪ੍ਰੈਸ਼ਰ ਬਣਾਉਂਦੀ ਹੈ, ਯਾਨੀ ਕਿ ਆਮ ਨਾਲੋਂ ਜ਼ਿਆਦਾ ਪ੍ਰੈਸ਼ਰ ਦੇ ਦਿੰਦੀ ਹੈ, ਜਿਹਦੇ ਨਾਲ ਤੁਹਾਡਾ ਜੇ ਮਾੜਾ ਮੋਟਾ ਉਹ ਜਿਹੜੇ ਪੱਠੇ ਪਿੱਛੇ ਗਿਰ ਵੀ ਰਹੇ ਨਾ, ਤਾਂ ਉਹ ਧੱਕੇ ਨਾਲ ਅੰਦਰ ਲੱਗ ਜਾਂਦੀ ਹੈ। ਮਤਲਬ ਨਾਰਮਲ ਪ੍ਰੈਸ਼ਰ ਨਾਲੋਂ ਜ਼ਿਆਦਾ ਪ੍ਰੈਸ਼ਰ 'ਤੇ ਹੁੰਦੀ ਹੈ, ਕਿਉਂਕਿ ਮੋਟਰ ਸਿੱਟਰ ਹੀ ਨਾ ਹਵਾ, ਉਹ ਮੋਟਰ ਸਿੱਟਰ ਹੀ ਹਵਾ। ਉਹ ਨਹੀਂ, ਪੱਖਾ ਨਹੀਂ ਹੈ ਉਹ ਪਿੱਛੋਂ ਹੀ ਹਵਾ ਪ੍ਰੈਸ਼ਰ ਜ਼ਿਆਦਾ ਕਰਾ ਕੇ ਬਣਾ ਕੇ ਭੇਜਦੀ ਹੈ। ਪੱਖਾ ਉੱਥੇ ਲੱਗਿਆ ਹੁੰਦਾ ਮੋਟਰ 'ਚ, ਉਹ ਥੋੜ੍ਹੀ ਦੂਰ ਪਈ ਹੁੰਦੀ ਹੈ। ਉਹ ਜਿਹੜੀ ਹਵਾ ਦੀ ਪਾਈਪ ਹੈ, ਉਹ ਤੁਹਾਡੇ ਮੂੰਹ 'ਤੇ ਮਾਸਕ ਲੱਗੀ ਹੁੰਦੀ ਹੈ, ਮਾਸਕ ਲਾ ਕੇ ਤੁਸੀਂ ਸੋ ਜਾਂਦੇ ਹੋ।
ਮਾਸਕ ਲਾ ਕੇ ਸੌਣਾ ਪੈਂਦਾ, ਪਰ ਉਹ ਕੋਈ ਹੈ ਕਿ ਨਹੀਂ ਇਨਕਨਵੀਨੀਅੰਟ ਹੈ। ਮਾਸਕ ਲਾ ਕੇ ਸੌਣਾ, ਤੁਹਾਨੂੰ ਵਿੱਚ ਪਾਸਾ ਬਦਲਣਾ, ਤੁਸੀਂ ਕਦੀ ਕਿੱਧਰ ਨੂੰ ਹੋ ਜਾਣਾ, ਕਦੀ ਕਿੱਧਰ ਨੂੰ ਹੋ ਜਾਣਾ, ਉਹ ਫਿਰ ਖਿੱਚ ਤੂਜੀ ਹੁੰਦੀ ਰਹਿ ਗਈ, ਉਹਦੀ ਖਿੱਚ ਤੂਜੀ ਹੁੰਦੀ ਰਹਿ ਗਈ। ਉਹ ਬੜੇ ਚਤੰਨ ਜੇ ਸੌਣਾ ਪੈਂਦਾ ਵੀ ਇੱਕ ਤਾਂ ਮਸ਼ੀਨ ਜੀ ਕਿਤੇ ਥੱਲੇ ਡਿੱਗ ਕੇ ਟੁੱਟੀ ਨਾ ਜਾਵੇ, ਜਾਂ ਇਹ ਉਤਰ ਨਾ ਜਾਵੇ, ਜੇ ਉਹ 50 ਮਤਲਬ ਕੌਂਸ਼ੀਅਸ ਜਿਹਾ ਰਹਿੰਦਾ ਬੰਦਾ ਨਾ, ਜਿਹਨੂੰ ਕਹਿੰਦੇ ਨਿਸ਼ਚਿੰਤ ਹੋ ਕੇ ਨਹੀਂ ਸੌਂਦਾ। ਤਾਂ ਉਹ ਮਤਲਬ ਜਿਹਨੂੰ ਕਹਿੰਦਾ ਉਹ ਇੱਕ ਹੱਲ ਹੈਗਾ, ਅਖੀਰਲਾ ਹੱਲ ਹੈ, ਜਿੱਥੇ ਖਤਰਾ ਪੈਦਾ ਹੋ ਜਾਂਦਾ, ਫਿਰ ਲੋਕ CPAP ਲਾਉਂਦੇ ਨੂੰ CPAP ਕਹਿੰਦੇ ਆ। ਤਾਂ CPAP ਲਾ ਕੇ ਵੀ ਸੌਂਦੇ ਆ ਲੋਕ। CPAP ਪਰ ਉਹ ਜਿਹੜੀ ਗੱਲ ਪੇਸ਼ੈਂਟ ਆਈ ਦੀ ਗੱਲ, CPAP ਨਹੀਂ ਸੂਟ ਕੀਤੀ ਉਹਨੂੰ, ਨਹੀਂ ਲਾ ਸਕੀ, ਉਹ CPAP ਮੰਗਾਈ ਉਹਨਾਂ ਨੇ, ਲੇਕਿਨ ਉਹ ਲਾ ਨਹੀਂ ਸਕੀ, ਯੂਜ਼ ਨਹੀਂ ਕਰ ਸਕੀ, ਨਹੀਂ ਯੂਜ਼ ਹੋਈ ਉਹ ਤੋਂ। ਤਾਂ CPAP ਯੂਜ਼ ਕਰਨ ਵਾਸਤੇ ਵੀ ਮਤਲਬ ਖਾਸੀ ਉਹ ਚਾਹੀਦੀ ਹੈ ਪੇਸ਼ੈਂਸ। ਤਾਂ ਇਹ ਮੋਟਾ ਜਿਹੜਾ ਮਸਲਾ ਹੈ, ਜਿਹੜਾ ਸਨੋਰਿੰਗ ਦਾ, ਘਰਾੜਿਆਂ ਦਾ ਅਤੇ ਸਲੀਪ ਐਪਨੀਆ ਦਾ। ਤਾਂ ਇਸ ਕਰਕੇ ਜਿਹੜੀ ਸਲੀਪ ਐਪਨੀਆ ਦੇ ਬੇਸਿਕ ਕਾਰਨ ਨੇ, ਆਪਾਂ ਉਹ ਤੋਂ ਬਚੀਏ, ਜ਼ਿਆਦਾ ਉਹ ਜ਼ਰੂਰੀ ਹੈ, ਕਿਉਂਕਿ ਜੇ ਮੋਟਾਪਾ ਨਹੀਂ ਹੋਏਗਾ ਤਾਂ ਸਲੀਪ ਐਪਨੀਆ ਹੋਣ ਦੇ ਚਾਂਸਸ ਬਹੁਤ ਘੱਟ ਨੇ। ਨੱਕ 'ਚ ਪਾਉਣ ਨੂੰ ਕੁਛ ਹੋਰ ਵੀ ਚੀਜ਼ਾਂ ਹੋ ਸਕਦੀਆਂ ਜਿਹਦੇ ਨਾਲ ਨੱਕ ਦਾ ਜਿਹੜਾ ਸਿਸਟਮ ਆ ਉਹ ਖੁੱਲ੍ਹਾ ਰਹੇ, ਜਿਵੇਂ ਦੇਸੀ ਗਾਂ ਦਾ ਦੇਸੀ ਘਿਓ ਜਿਹੜਾ ਹੈਗਾ, ਇਸ ਤਰ੍ਹਾਂ ਦੀ ਕੁਝ? ਬਿਲਕੁਲ ਉਹ ਜਿਹੜੇ ਨੇਜ਼ਲ ਡ੍ਰੌਪਸ ਨੇ, ਨੇਜ਼ਲ ਡ੍ਰੌਪ ਦੀ ਸ਼ਕਲ ਤੁਸੀਂ ਕਈ ਚੀਜ਼ਾਂ ਪਾ ਸਕਦੇ ਹੋ। ਬਦਾਮ ਰੋਗਨ ਬਹੁਤ ਵਧੀਆ ਚੀਜ਼ ਹੈ। ਦੇਸੀ ਗਾਂ ਦਾ ਦੇਸੀ ਘੀ ਬਹੁਤ ਵਧੀਆ ਚੀਜ਼ ਹੈ, ਸਪੈਸ਼ਲੀ ਬਣਾਉਂਦੇ ਆ ਲੋਕ ਨੱਕ 'ਚ ਪਾਉਣ ਵਾਲਾ। ਸਾਡੇ ਆਯੁਰਵੇਦ ਦੇ ਅੰਦਰ ਇੱਕ ਸਪੈਸ਼ਲ ਚਲਨ ਹੈ ਕਿ ਇਹ ਨੱਕ 'ਚ ਪਾਉਣ ਵਾਲਾ ਕੀ ਹੈ। ਉਹਦੇ ਅੰਦਰ ਕੁਝ ਮੈਡੀਸਿਨਸ ਪਾਈ ਹੁੰਦੀ ਹੈ, ਔਰ ਉਹਨੂੰ ਖਾਸ ਢੰਗ ਨਾਲ ਬਣਾਇਆ ਜਾਂਦਾ। ਉਹ ਪੂਰਨਮਾਂ ਦੇ ਅਤੇ ਮਾਵਸ ਦੇ ਹਿਸਾਬ ਨਾਲ ਕਈ ਕੁਛ ਹੈ, ਉਹਦੇ ਕਈ ਰਿਕਮੈਂਡੇਸ਼ਨ ਨੇ ਉਹਦੀਆਂ। ਅਤੇ ਉਹ ਬਣਾਉਂਦਾ ਹੁੰਦਾ ਸਾਡਾ ਦੋਸਤ ਅਮਰਦੀਪ ਹੈ, ਉਹਦੇ ਕੋਲ ਦੇਸੀ ਗਾਵਾਂ ਰੱਖੀਆਂ ਹੋਈਆਂ, ਅਤੇ ਉਹ ਬਣਾ ਕੇ ਦਿੰਦਾ ਹੁੰਦਾ। ਅਸੀਂ ਕੁਛ ਇੱਥੇ ਸਟੋਰਸ ਵੇਚਦੇ ਵੀ ਰਹੇ ਹਾਂ ਦੇਸੀ, ਤਾਂ ਬਹੁਤ ਲੋਕ ਬਣਾਉਂਦੇ ਆ ਉਹ ਸਪੈਸ਼ਲ ਨੱਕ ਵਾਲਾ ਘੀ, ਜਿਹੜਾ ਸਪੈਸ਼ਲ ਬਣਾਉਂਦੇ ਆ। ਅੱਛਾ, ਉਹ ਵੀ ਕਰਦੇ ਆ, ਪੰਚਗਵਿਆ ਵਾਲਾ ਵੀ ਬਣਾਉਂਦੇ ਆ, ਜਿਹੜੇ ਉਹਦੇ 'ਚ ਗਊਮੂਤਰ ਅਤੇ ਗੋਬਰ ਵਗੈਰਾ ਦੇ ਐਕਸਟ੍ਰੈਕਟ ਪਾ ਕੇ ਪੰਚਗਵਿਆ ਵਾਲਾ ਵੀ ਬਣਾਉਂਦੇ ਆ। ਉਹ ਕਹਿੰਦੇ, ਉਹ ਕਲੇਮ ਕਰਦੇ ਆ ਕਿ ਜ਼ਿਆਦਾ ਇਫੈਕਟਿਵ ਹੈ। ਤਾਂ ਉਹ ਵੀ ਪਾ ਸਕਦੇ ਹਾਂ ਆਪਾਂ। ਕੁਛ ਨੇਜ਼ਲ ਡ੍ਰੌਪਸ ਪਾ ਸਕਦੇ ਹਾਂ। ਐਲੋਪੈਥੀ ਵਾਲੇ ਵੀ ਦਿੰਦੇ ਆ, ਸਪਰੇਆਂ ਦਿੰਦੇ ਆ ਸਟੀਰੋਇਡ ਦੀਆਂ, ਅਤੇ ਉਹ ਅਸੀਂ ਰਿਕਮੈਂਡ ਨਹੀਂ ਕਰਦੇ, ਕਿਉਂਕਿ ਉਹਦੇ 'ਚ ਫਿਰ ਹੈਬਿਟ ਫਾਰਮਿੰਗ ਨੇ, ਉਹ ਹੱਥ ਪੈ ਜਾਂਦੀ ਉਹਦੀ। ਸੇਲਾਈਨ ਡ੍ਰੌਪਸ ਜਿਹੜੇ ਨੇ ਉਹ ਸਭ ਲਈ ਬਹੁਤ ਕਨਵੀਨੀਅੰਟ ਨੇ। ਸਿੰਪਲ 0.9% ਨਮਕ ਹੁੰਦਾ ਉਹਦੇ 'ਚ। ਉਹ ਤੁਸੀਂ ਜੇ ਸੌਣ ਲੱਗਿਆ ਪਾ ਲਓਗੇ ਤਾਂ ਉਹ ਸੇਲਾਈਨ ਨੇਜ਼ਲ ਡ੍ਰੌਪਸ ਕਹਿੰਦੇ ਉਹਨੂੰ, ਸੇਲਾਈਨ ਨੇਜ਼ਲ ਡ੍ਰੌਪਸ। ਹਾਂ, ਵੀ 0.9% ਨਮਕ ਹੈ, ਉਹਦੇ 'ਚ ਕੁਛ ਨਹੀਂ ਹੈ, ਪਰ ਉਹ ਆਪਣੇ ਢੰਗ ਨਾਲ ਉਹਨਾਂ ਨੇ ਪਿਓਰ ਫਾਰਮ 'ਚ ਉਹਨੂੰ ਨੇਜ਼ਲ ਡ੍ਰੌਪਸ ਦੀ ਸ਼ਕਲ ਦਿੱਤੀ ਹੋਈ ਹੈ। ਨੇਸੋ ਕਲੀਅਰ ਦੇ ਨਾਂ 'ਤੇ ਜਾਂ ਇੱਦਾਂ ਦੇ ਨਾਵਾਂ 'ਤੇ ਆਉਂਦਾ। ਸਿੰਪਲ 0.9% ਨਮਕ ਹੈ ਉਹਦੇ 'ਚ। ਤੁਲਸੀ ਡ੍ਰੌਪਸ ਵੀ ਚੱਲ ਸਕਦੇ? ਨਹੀਂ, ਤੁਲਸੀ ਡ੍ਰੌਪ ਨੱਕ 'ਚ ਨਹੀਂ ਪਾਉਂਦੇ। ਨਹੀਂ, ਨੱਕ 'ਚ ਨਹੀਂ ਪਾਉਂਦੇ, ਖਾਣ ਵਾਸਤੇ ਯੂਜ਼ ਕਰਦੇ ਆ। ਅਤੇ ਨੱਕ 'ਚ ਪਾਉਣ ਵਾਸਤੇ ਤਾਂ ਤੇਲ ਹੈਗੇ ਆ, ਤੇਲ ਹਰਬਲ ਤੇਲ ਹੈਗੇ, ਅਨੂ ਤੇਲ ਹੈ ਜਿੱਦਾਂ। ਅਨੂ ਤੇਲ ਬਹੁਤ ਪਾਪੂਲਰ ਨੇਜ਼ਲ ਡ੍ਰੌਪਸ ਨੇ, ਅਨੂ ਤੇਲ ਕਰਕੇ। ਤਾਂ ਅਨੂ ਤੇਲ ਪਾ ਸਕਦੇ ਹਾਂ ਆਪਾਂ, ਇਹ ਕਰ ਸਕਦੇ ਹਾਂ। ਔਰ ਗਰਾਰਿਆਂ ਦੀ ਗੱਲ ਆਪਣੀ ਹੋ ਗਈ ਕਿ ਹਲਦੀ ਅਤੇ ਨਮਕ ਵਾਲੇ। ਹੈਂ, ਗੁੰਡੀ ਤੇਲ ਨੱਕ ਵਾਸਤੇ ਹੁੰਦਾ? ਹਾਂ, ਹੋ ਸਕਦਾ। ਅਸੀਂ ਜ਼ਿਆਦਾ ਅਨੂ ਤੇਲ ਯੂਜ਼ ਕਰ ਰਹੇ ਹਾਂ। ਤਾਂ ਉਹਦਾ ਜਿਹੜਾ ਹੈਗਾ ਆਪਣੀ ਗਰਾਰੇ ਦੀ ਗੱਲ ਹੋ ਗਈ। ਗਰਾਰੇ ਸਭ ਤੋਂ ਸੌਖੇ ਨੇ, ਨਮਕ ਅਤੇ ਹਲਦੀ ਵਾਲੇ ਗਰਾਰੇ ਜਿਹੜੇ ਨੇ ਉਹ ਸਭ ਤੋਂ ਸੌਖੇ ਨੇ। ਅੱਛਾ, ਇਹਦੇ ਮੂੰਹ ਨੂੰ ਸਾਫ਼ ਰੱਖਣ ਲਈ ਜਿਹੜੀਆਂ ਹੋਰ ਚੀਜ਼ਾਂ ਨੇ, ਉਹਦੇ 'ਚ ਆਪਣਾ ਐਲੋਵੇਰਾ ਅਤੇ ਜੇ ਥੋੜ੍ਹੀ ਆਇਲ ਪੁੱਲਿੰਗ ਹੈ, ਆਇਲ ਪੁੱਲਿੰਗ ਵੀ ਤੁਹਾਡੇ ਮੂੰਹ ਨੂੰ ਸਾਫ਼ ਰੱਖਣ 'ਚ ਬਹੁਤ ਮਦਦ ਕਰਦੀ ਹੈ। ਸੋ ਜਿਹੜੀ ਦੰਦਾਂ ਦੀ ਹਾਈਜੀਨ, ਯਾਨੀ ਕਿ ਦੰਦਾਂ ਦਾ ਸਾਫ਼ ਸੁਥਰਾ ਰਹਿਣਾ, ਦੰਦ ਵੀ ਕਿਉਂਕਿ ਮੂੰਹ 'ਚ ਹੀ ਨੇ, ਦੰਦਾਂ ਦਾ ਸਾਫ਼ ਸੁਥਰਾ ਰਹਿਣਾ। ਦੰਦ ਨਾਲ ਤੁਹਾਡੇ ਖਾਧੇ ਹੋਣ, ਤੁਹਾਡੇ ਸੂੜਿਆਂ 'ਚ ਪੀਕ ਨਾ ਪਈ ਹੋਵੇ, ਉਹ ਵੀ ਖਰਾਬ ਕਰੇਗੀ, ਕਿਉਂਕਿ ਉਹ ਵੀ ਉੱਥੇ ਹੀ ਨੇ, ਸਾਰੀ ਇਨਫੈਕਸ਼ਨ ਜਾਣੀ ਹੈ। ਤੁਹਾਡੇ ਦੰਦ ਸਾਫ਼ ਸੁਥਰੇ ਹੋਣੇ ਚਾਹੀਦੇ ਆ, ਉਹਦੇ ਅੰਦਰ ਕਿਸੇ ਕਿਸਮ ਦਾ ਕੋਈ ਇਨਫੈਕਸ਼ਨ ਨਹੀਂ ਹੋਣੀ ਚਾਹੀਦੀ। ਤੁਹਾਡੇ ਮਸੂੜੇ ਠੀਕ ਠਾਕ ਹੋਣੇ ਚਾਹੀਦੇ ਆ। ਤੁਹਾਡਾ ਗਲ ਜਿਹੜਾ ਸਾਫ਼ ਸੁਥਰਾ ਹੋਣਾ ਚਾਹੀਦਾ, ਤੁਹਾਡਾ ਨੱਕ ਸਾਫ਼ ਸੁਥਰਾ ਹੋਣਾ ਚਾਹੀਦਾ। ਇਹ ਗੱਲਾਂ ਜਿਹੜੀਆਂ ਨੇ, ਕਿਉਂਕਿ ਐਂਟਰੀ ਦੁਆਰ ਨੇ ਤੁਹਾਡੇ, ਤਾਂ ਇਹਨਾਂ ਨੂੰ ਸਾਫ਼ ਸੁਥਰਾ ਰੱਖਣਾ ਜਿਹੜਾ ਬਹੁਤ ਜ਼ਰੂਰੀ ਹੈ। ਜੇ ਸਾਫ਼ ਸੁਥਰੇ ਰਹਿਣਗੇ ਤਾਂ ਕਾਫੀ ਸਮੱਸਿਆਵਾਂ ਜਿਹੜੀਆਂ ਨੇ ਨਹੀਂ ਹੁੰਦੀਆਂ। ਤਾਂ ਉਹਦੇ 'ਚ ਜਿਹੜੀ ਇਹ ਬਹੁਤ ਵੱਡੀ ਸਮੱਸਿਆ ਸਾਡੀ ਘਰਾੜਿਆਂ ਦੀ ਅਤੇ ਸਲੀਪ ਐਪਨੀਆ ਦੀ, ਉਹਦੇ 'ਚ ਵੀ ਇਹ ਬਹੁਤ ਮਦਦਗਾਰ ਨੇ। ਬਹੁਤ ਧੰਨਵਾਦ ਡਾਕਟਰ ਸਾਹਿਬ। ਧੰਨਵਾਦ ਜੀ, ਸ਼ੁਕਰੀਆ ਜੀ। ਸੋ ਇਹ ਸਨ ਡਾਕਟਰ ਅਮਰ ਸਿੰਘ ਆਜ਼ਾਦ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਸਲੀਪ ਐਪਨੀਆ ਦੀ, ਸੁੱਤੇ ਵਕਤ ਸਾਹ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਦੀ। ਉਹਦੇ ਵਿੱਚ ਫਿਰ ਅੱਗੇ ਚੱਲ ਕੇ ਘਰਾੜਿਆਂ ਦੀ ਸਮੱਸਿਆ ਆਉਂਦੀ ਹੈ, ਅਤੇ ਜਿਹੜੀ ਕਿ ਫਿਰ ਅੱਗੇ ਚੱਲ ਕੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਜਨਮ ਦਿੰਦੀ ਹੈ। ਸੁੱਤੇ ਪਏ ਜਿਹੜੀ ਸਾਹ ਦੇ ਵਿੱਚ ਜਿਹੜੀ ਰੁਕਾਵਟ ਆਉਂਦੀ ਹੈ, ਡਾਕਟਰ ਸਾਹਿਬ ਨੇ ਕਿਹਾ ਵੀ ਜੇਕਰ ਇਹਦੇ 'ਤੇ ਗੰਭੀਰਤਾ ਨਾਲ ਧਿਆਨ ਨਾ ਦਿੱਤਾ ਜਾਵੇ ਤਾਂ ਗੰਭੀਰ ਸਮੱਸਿਆ ਹੋ ਸਕਦੀ ਹੈ, ਬੰਦੇ ਦੀ ਜਾਨ ਵੀ ਜਾ ਸਕਦੀ ਹੈ। ਬਹੁਤ ਸਾਰੇ ਤਰੀਕੇ ਨੇ ਜਿਹਦੇ ਨਾਲ ਇਹ ਰੋਕਿਆ ਜਾ ਸਕਦਾ। ਐਲੋਪੈਥੀ ਦੇ ਵਿੱਚ ਵੀ ਹੈਗੇ ਨੇ, ਹੋਰ ਸੋਰੀਆਂ ਵੀ ਹੈਗੇ ਨੇ, ਬਟ
ਸੌਖੇ ਇਲਾਜ ਜਿਹੜੇ ਨੇ ਡਾਕਟਰ ਸਾਹਿਬ ਨੇ ਤੁਹਾਨੂੰ ਦੱਸੇ ਨੇ, ਨੇਜ਼ਲ ਡ੍ਰੌਪ ਦੇ ਤੌਰ 'ਤੇ ਦੇਸੀ ਗਾਂ ਦਾ ਦੇਸੀ ਘੀ ਪਵਾਇਆ ਜਾ ਸਕਦਾ ਹੈ, ਮੋਟਾਪਾ ਘਟਾਇਆ ਜਾਵੇ, ਹੋਰ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਨੇ ਜਿਹੜੀਆਂ ਸਾਨੂੰ ਅੱਗੇ ਚੱਲ ਕੇ ਸਲੀਪ ਐਪਨੀਆ ਦਾ ਜਿਹੜਾ ਇੱਕ ਜਿਹੜਾ ਉਹ ਕਾਰਨ ਬਣਦੇ। ਡਾਕਟਰ ਸਾਹਿਬ ਇੱਕ ਸਵਾਲ ਮੇਰੇ ਦਿਮਾਗ 'ਚ ਆ ਰਿਹਾ ਜਾਂਦੇ ਜਾਂਦੇ, ਕੀ ਜਿਹੜਾ ਸਲੀਪ ਐਪਨੀਆ ਦੇ ਵਿੱਚ ਸੁੱਤੇ ਪਏ ਤੁਰਨ ਦੀ ਵੀ ਜਿਹੜੀ ਉਹ ਇਹਦੇ ਵਿੱਚ ਆ ਜਾਂਦਾ ਕਿ ਉਹ ਇੱਕ ਵੱਖਰੀ ਸਮੱਸਿਆ ਹੈ? ਨਹੀਂ ਨਹੀਂ, ਉਹ ਸਲੀਪ ਵਾਕਿੰਗ ਡਿਫਰੈਂਟ ਪ੍ਰੋਬਲਮ ਹੈ, ਉਹ ਸੈਕਟਰੀ ਦੀ ਇਲਨੈਸ ਹੈ। ਸੋ ਇਹ ਜਿਹੜੀ ਚੀਜ਼ ਹੈ ਉਹ ਕਿਸ ਤਰੀਕੇ ਦੇ ਨਾਲ ਬੰਦਾ ਨੂੰ ਬਿਮਾਰ ਕਰਦੀ ਹੈ, ਕਿਹੜੇ ਕਿਹੜੇ ਤਰੀਕੇ ਨੇ ਜਿਹਦੇ ਨਾਲ ਅਪਣਾਇਆ ਜਾਂਦਾ, ਕਿੱਦਾਂ ਇਹਦੀ ਪਛਾਣ ਹੁੰਦੀ ਹੈ, ਕਿੱਦਾਂ ਦੇ ਪੇਸ਼ੈਂਟ ਜਿਹੜੇ ਇਹਨੂੰ ਇਲਾਜ ਕਰਾ ਰਹੇ ਨੇ, ਅੱਜ ਕੱਲ੍ਹ ਕੀ ਪ੍ਰਚਲਿਤ ਹੈਗਾ ਜਿਹਦੇ ਨਾਲ ਇਹਦਾ ਇਲਾਜ ਕੀਤਾ ਜਾ ਰਿਹਾ, ਅਤੇ ਕੀ ਕਰਨਾ ਚਾਹੀਦਾ ਅਤੇ ਕੀ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਸਾਨੂੰ ਇਹ ਸਲੀਪ ਐਪਨੀਆ ਦੀ ਸਮੱਸਿਆ ਤੋਂ ਛੁਟਕਾਰਾ ਮਿਲੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਅਤੇ ਜੇ ਪਸੰਦ ਆਈ ਹੈ ਤਾਂ ਇਸ ਨੂੰ ਵੀ ਵੱਧ ਤੋਂ ਵੱਧ ਫਟਾਫਟ ਸ਼ੇਅਰ ਕਰੋ ਸੋਸ਼ਲ ਮੀਡੀਆ ਦੇ ਉੱਤੇ, ਸਾਰੇ ਪਾਸੇ ਫੇਸਬੁੱਕ, ਵਟਸਐਪ, ਜਿੰਨੇ ਵੀ ਗਰੁੱਪਸ ਹੈਗੇ ਨੇ ਸਾਰਿਆਂ 'ਤੇ ਸ਼ੇਅਰ ਕਰੋ, ਕਿਉਂਕਿ ਇੱਕ ਸਮੱਸਿਆ ਐਸੀ ਹੈ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ, ਕਿਸੇ ਨੂੰ ਜਿਹੜੀ ਆ ਉਹ ਨੀਂਦ ਦੀ ਸਮੱਸਿਆ ਤੋਂ ਜਿਹੜਾ ਛੁਟਕਾਰਾ ਦਿਵਾਇਆ ਜਾ ਸਕਦਾ। ਜੇ ਅਜਿਹਾ ਹੁੰਦਾ ਹੈ ਤਾਂ ਚੰਦ ਲੋਕ ਵੀ ਇਸ ਵੀਡੀਓ ਨੂੰ ਦੇਖ ਕੇ ਆਪਣਾ ਸਮੱਸਿਆ ਦਾ ਹੱਲ ਕੱਢ ਲੈਂਦੇ ਨੇ, ਤਾਂ ਅਸੀਂ ਸਮਝਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਨਿਊਜ਼ ਏਸ਼ੀਆ ਹਿੰਦੀ, ਆਵਾਜ਼ੇ ਪੰਜਾਬ, ਫੇਸਬੁੱਕ ਪੇਜ ਨਿਊਜ਼ ਏਸ਼ੀਆ ਪੰਜਾਬੀ ਨੂੰ ਲਾਈਕ, ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।